हाँ जी, सिलेबस ठीक चल रहा? यस सर, थोड़ी प्रॉब्लम है, वो भी सॉल्व करवा देंगे। ओके, वेल डन जी। पर एक गल ध्यान रखने वाली है, क्योंकि यूनिवर्सिटी ने अपना कॉलेज कंप्यूटर एग्जाम ली सेंटर बनाने ली सोचा है, सो वी विल बी वेल प्रिपेयर्ड फॉर दिस अपॉर्चुनिटी। डोंट वरी सर, वी आर वेल प्रिपेयर। ओके, वेरी गुड, नाउ यू कैन गो टू योर क्लास। थैंक यू सर। हेलो, प्रिंसिपल दिलबाग सिंह स्पीकिंग। हुक्म सर, कोई दिक्कत ही नहीं। कोई गल नहीं, हो जाएगी सर, हो जाएगी। तुसी बेफिक्र रहो जी, हो जाएगा। ए ए तुसी इस काम लिए साडा ही कॉलेज क्यों चुने? ओके, गोली चलाई सी। जग्गू, तेरे वर्गा कानून दा पगोड़ा जनाब, तुसी सुना दो अपना फैसला, नाले थोड़ा फैसला ता ऐदा ही मनिया जाना। ए, मेरा आदमी है, बोल की कीमत दवा इसकी। ओ जनाब, ओ जेड़ा बड़ा मुजरिम, ओडी वड्डी सेवा, ओ बाकी तुसी आप ही हिसाब किताब लगा दियो। ओ नाले सारे पंजाब च चर्चे ने दे, मसी उड़ी के आया साला अज। थानेदारा, तैनू पहला भी कहना, ये बंदा मेरा। डोंट टच, तेरा हिस्सा तेरे कोल पहुंच जाएगा, मरगा शरगा बाद च सही। ओ कोई गल नहीं जनाब, तुसी थोड़े दिन इनू अंडरग्राउंड रखियो, ओ बाकी जो हो फिर करदे रहो, ओ जो मर्जी करियो। चंगा चल दे मेंबर साहब। देख लिया जगुआ, साडे तो वखरे होण दा नतीजा जेड़ा साडे तो वख हो के हर चलदा है, उसनू एक दिन इना पैरां चाके डिगना पैंदा। पर तू फिकर ना कर, शेर बन, मेरे मुताबिक काम करदा जा, फिर देखें तेरी बल्ले बल्ले। वाह।
कौन हो सकता है इस टाइम? तू रुक, मैं देख दिया। हे सच्चे बादशाह मेर रखी। पैन जी सस्रीकाल। सस्रीकाल जी, कौन है भाई, तू किनू मिलना है? पैन जी तुसी मैंनू पछाने है? नहीं नहीं जी, मैं निहाल सिंह दा दोस्त करतारा। ओ करतार सिया, तू तो सूट वूट पाके जमा ही बदल गया। पैन जी मेरे तो बाल चिट्टे हो गए, पर तुसी तो उदा दे उदा ही पए हो। ए कौन है पछाणो? ए अपनी शर्म। पैरी पैनिया पैन जी, जिंदी रह। की हाल चाल है तोड़ा? सब ठीक है। और पैन जी निहाल सिंह किथे है? निहाल, ओ निहाल आ देखता कौन आया है। करतार, निहाल, करतार मेरे यारा। मैं तेनू आज याद ही कर रहा सी वीरा। तू याद कीता ते ले मैं आ गया। सस्रीकाल वीर जी। हां सस्रीकाल भाभी जी। और भाभी जी ठीक हो? सब परिवार जी सब ठीक है यार। करतार थिया बाकी सब कुछ ठीक है, पर मेरी रावी किथे है? रावी अपनी गड्डी विच है। ओए बल्ले बल्ले बल्ले। सस्रीकाल ताए जी। सस्रीकाल, मर जानी मेरी रावी ती अड्डी वड्डी होगी। चुप करने आ जा, नजर ना ला दी मेरी ती। बुआ जी सस्रीकाल। चलो भी चलो, हुन अंदर चलो के लंदन कनाडा इथे बनाना। चलो चलिए चलो। आओ यार बैठो, बैठ यार। और भाई करतार सिंह रस्ते विच आंदे होगे, दिक्कत नहीं हुई तुहानू? अपने देश आंदियां लख मुसीबतां होण, बंदा सब जर जांदा। जे दिल विच अपनी तांग होवे वतना दी। ते किद्दां रिहा जिंदगी दा 20 सालां दा ये सफर तुहाडा? निहाल वीर जी पैसा तां बहुत कमाया, पर मन दी संतुष्टी नहीं सी। हर वक्त एहो तांग रहिंदी सी कि कद अपने पिंड जाइए ते अपने वतना दी मिट्टी चुम्मीए। आखिर अज भागा वाला दिन आ ही गया। ते यारा हुण तू वापस तां नहीं जाणा? नहीं यारा, हुण तां मैं इत्थे ही रहांगा। ओ दिल कुछ कीता ही यारा। बुआ जी मेरी फ्रेंड बलजोत किथे है? ती ओ ना सानू कल्ले नू छड्ड के वाहेगुरु दे चरण चले गए। बाबुल वे दिया
ਰਾਵੀ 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 ਕੀ ਹੋਇਆ ਸੁਪਨੇ ਵਿੱਚ? ਮੈਂ ਰਾਵੀ ਦਾ ਇਹਦਾ ਸੁਪਨਾ ਵੇਖਿਆ। ਕੀ ਵੇਖਿਆ ਸੁਪਨੇ ਚ? ਰਾਵੀ ਦੂਰ ਚਲੀ ਗਈ ਚਾਰ ਤੋਂ। ਲੈ ਤੇ ਨਾ ਰੌਲਾ ਕਾਹਦਾ ਪਾਈ ਜਾਂਦਾ। ਰਾਵੀ ਦੇ ਡੈਡੀ ਕਹੇ ਜਾਂਦੇ ਸੀ ਕਿ ਉਹ ਵਿਦੇਸ਼ ਚਲੇ ਜਾਣਗੇ। ਉਹ ਚਲੇ ਗਏ, ਮੈਨੂੰ ਕੀ ਪਤਾ। ਤੂੰ ਚੁੱਪ ਕਰਕੇ ਸੌ ਜਾ ਤੇ ਮੈਨੂੰ ਵੀ ਸੌਣ ਦੇ। ਕੀ ਹੋਇਆ ਮੇਰੇ ਪੁੱਤ ਨੂੰ? अचानक या फिर कोई बीमारी सी? नहीं भैन जी, बलजोत नू ब्रेन ट्यूमर हो गया ते बलबीर ए सदमा सह ना सकी ते बलबीर भी चल बसी। निहाल वीर जी, ए संसार बदलदिया पता ही नहीं लगता। पता नहीं रब केड़िया रंगा विच राजी है। खैर, जो बीत गया सो बीत गया। रावी थी ये, तू किन्ना पढ़ी है ता की कर रही है आजकल? जी ओ मैं चंडीगढ़ यूनिवर्सिटी तो पीएचडी करनी है कैंसर विषय से, ते एसले स्पेशल विदेश से सिलेक्ट होके आई हूं। शाबाश थी ये, शाबाश। आखिर कर दिया ही, प्यो दा सिर उच्चा कर दिया ने, ते पुत ही एक पुत निकलदे ने। निहाल वीर जी, ओ अपना शेर बग्गा किथे है हुण? ता सुख नाल ओ भी जवान हो गया होना। बलजोत ते बलजोत दी मां दे जान तो बाद सुख भी मेरे तो बेमुख हो गया। क्यों पुआ जी, पापा कदों आनगे? पुत मेले गया, आ जाओ। जे पापा ने हुण मैनू गिफ्ट दे पैसे नहीं दिते ते मैं कदे नहीं बोलना पापा नाल। ना ना मेरे सोने पुत, ऐदा नहीं कहीदा। मैनू नहीं पता हुण मैं गिफ्ट लै के रवांगा। पुत लै तो दईए तेनू गिफ्ट, पर तेरे पापा कोल पैसे बहुत थोड़े ने। फिर पापा ढड सरंगी दा काम छड़ के नहीं दिंदे। पुत तेरे पापा नु होर काम मिलना भी नहीं, ओ अनपढ़ है। मेनू नहीं पता, आज मैं गिफ्ट लेके रवांगा। सुखपुत्र, ले फड़ पैसे, ते खबरदार जे तो बाद मेरे काम बारे कुछ बोलिया था। मैं नहीं लेने पैसे, रखो अपने कोल, मैं जा रहा। चल चल दा इथों, ते खबरदार जे तो बाद मैनू अपनी शक्ल दिखाई दे। तमा इनू विसाखी दा गिफ्ट। निहाल, ओ बच्चा है, कुछ बोल ही पिया ता की आफत आ गई। नाले ओने बोलिया भी की है, ऐवे अपनी सिक्खी नू चिंबड़िया बैठा है। आहो दूजे नाल की, कोई मरे कोई जीवे, सुथरा कोल पतासे पीवे। ओए पतंदरा, मेरे स्कूटर थल्ले जाना सी। ओए ओ निहाल सिंह दा पुत, भई पुत्तर अज एने गुस्से च घरों निहाल सिंह दा शेर लड़के तां नहीं निकलिया? हां ओ पुत्तर, ओ तेरा प्यो ता है ही सौरी दा पठी मत दा। ओ हर वेले रब नू चिंबड़िया रहू जोक दी तरह। उन्हें होर करना भी किया,
ਉਹ ਕਿੰਨਾ ਸੋਹਣਾ ਲਾਲ ਹੈ, ਉਹ ਇਸਦਾ ਖਿਆਲ ਹੀ ਨਹੀਂ ਰੱਖਦਾ। ਮੈਂ ਕਦੇ ਨਹੀਂ ਬੋਲਣਾ ਪਾਪਾ ਨਾਲ, ਨਾ ਪੈਸੇ ਮੰਗਾਂਗਾ। ਅੱਛਾ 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 ਅੱਛਾ, ਬਈ ਨਿਹਾਲ ਸਿੰਘ ਨੇ ਮੇਰੇ ਪੁੱਤ ਨੂੰ ਪੈਸੇ ਨਹੀਂ ਦਿੱਤੇ। ਉਹ ਪੁੱਤਰ ਪੈਸੇ ਦੀ ਕਿਹੜੀ ਗੱਲ ਹੈ, ਹੈਂ? ਉਹ ਪੈਸੇ ਪੁੱਤਰ ਜਿੰਨੇ ਮਰਜੀ, ਹੈਂ? ਤੇਰੀ ਜਾਨ ਨੂੰ ਪੁੱਤਰ ਪੈਸਿਆਂ ਦਾ ਘਾਟਾ। ਲੈ ਫੜ ਮੇਰੇ ਪੁੱਤਰਾ। ਉਹ ਪੁੱਤਰ ਫੜਤਾ ਸਹੀ, ਉਹ ਫੜਤਾ ਸਹੀ। ਦੇਖ ਸੁਖ, ਤੇਰੇ ਬਾਪੂ ਦਾ ਦੋਸਤ ਹੈ ਜਿਹੜਾ ਕਰਤਾਰ ਸਿੰਘ, ਉਹ ਜਾ ਰਿਹਾ ਵਿਦੇਸ਼ ਤੇ ਉੱਥੇ ਜਾ ਕੇ ਪੈਸੇ ਕਮਾਊ ਪੈਸੇ। ਚੱਲ ਤੂੰ ਵੀ ਸ਼ੇਰ ਬਣ। ਮੈਂ ਵੀ ਵੱਡਾ ਹੋ ਕੇ ਵਿਦੇਸ਼ ਜਾਊਂਗਾ ਤੇ ਪੈਸੇ ਕਮਾ ਕੇ ਲਿਆਊਂਗਾ। ਓ ਬੱਲੇ ਮੇਰੇ ਸ਼ੇਰ ਦੇ, ਉਹ ਤੂੰ ਤਾਂ ਦਿਲ ਖੁਸ਼ ਕਰਤਾ ਸੁਖ ਪੁੱਤਰ। ਐ ਕਰ ਬਈ, ਆ ਮੇਰੇ ਪਿੱਛੇ ਬੈਠ, ਆ ਤੈਨੂੰ ਝੂਟੀ ਦਵਾਂ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਓ ਬੱਲੇ ਓ ਬਗਿਆ, ਓ ਤੇਰੇ, ਓ ਹੁਣ ਤੇਰੇ ਪਿਓ ਨੂੰ ਲੱਗੂ ਪਤਾ ਕਿ ਸੁਖ ਮੇਰਾ ਕਿੰਨਾ ਪੈਸਾ ਕਮਾਉਂਦਾ। ਬੈਠ ਗਿਆ, ਚੱਲ ਬਈ ਸ਼ੇਰਾ ਵੀਰਾ। ਅੱਜ ਕੱਲ ਸੁਖ ਕਿੱਥੇ ਹੁੰਦਾ ਹੈ? ਉਹ ਕਿੱਥੇ ਹੋਣਾ, ਫਿਰਦਾ ਹੋਣਾ ਕਿਤੇ ਕਾਲਜ ਦੇ ਗੇੜੇ ਮਾਰਦਾ, ਜਾਂ ਯਾਰਾਂ ਦੋਸਤਾਂ ਨਾਲ ਮੋਟਰ ਤੇ ਬੈਠਾ ਹੋਣਾ ਜਾ ਕੇ। ਤਾਏ ਜੀ, ਗੇੜੇ ਮਾਰਦਾ ਕੀ ਗੱਲ, ਪੜ੍ਹਾਈ ਨਹੀਂ ਕਰਦਾ? ਨਹੀਂ ਪੁੱਤਰ, ਅੱਜ ਕੱਲ ਗੇੜੇ ਮਾਰਨ ਨੂੰ ਪੜ੍ਹਾਈ ਕਹਿੰਦੇ ਨੇ। ਰਾਵੀ, ਤੂੰ ਕਦੋਂ ਕਾਲਜ 'ਚ ਰਿਪੋਰਟ ਕਰਨੀ ਹੈ? ਮੰਮੀ, ਕੱਲ ਕਰ ਦਾਂਗੀ। ਅੱਛਾ, ਪਹਿਲਾਂ ਮੈਂ ਸੁਖ ਨੂੰ ਮਿਲ ਕੇ ਆਈ। ਉਹ ਪੁੱਤਰ ਬਹਿ ਜਾ, ਕੁਝ ਚਾਹ ਪਾਣੀ ਤਾਂ ਪੀਂਦੀ ਜਾ। ਕਮਾਲ ਹੈ, ਹੁਣੇ ਆਈ ਤੇ ਗਈ। ਵੀਰ ਜੀ, ਇਹ ਤਾਂ ਵਿਦੇਸ਼ ਦੇ ਵਿੱਚ ਵੀ ਸੁਖ ਤੇ ਬਲਜੋਤ ਨੂੰ ਯਾਦ ਕਰਦੀ ਸੀ। ਭਲਾ ਬਚਪਨ ਦੀਆਂ ਖੇਡਾਂ ਨੂੰ ਕੋਈ ਭੁੱਲਦਾ? ਕਦੇ ਨਹੀਂ ਭੁੱਲਦਾ ਕਰਤਾਰ ਸਿੰਘ, ਬਚਪਨ ਦੀਆਂ ਖੇਡਾਂ ਕਿੱਥੇ ਕੋਈ ਭੁੱਲ ਜਾਊਗਾ। ਸੁਖ ਭਰਾ, ਤੁਸੀਂ ਨਹਾਓ, ਆਸਾਂ ਦੇ ਨਹਾਣਾ ਕੋਈ ਨੀ। ਆਸਾਂ ਨੂੰ ਲੱਗਦੀ ਹੈ ਸਰਦੀ, ਅਸੀਂ ਤਾਂ ਕੋਈ ਨਹੀਂ ਨਹਾ ਸਕਦੇ। ਉਹ ਨਹਾ ਲੈ ਸਾਲਿਆ ਕੰਜਰਾ, ਨਹੀਂ ਤਾਂ ਤੇਰੀ ਤ੍ਰਿਪਤੀ ਤੇਤੋਂ ਰੁੱਸ ਜੂ। ਉਹ ਸੁਖ ਭਰਾ ਜੀ, ਉਹ ਸਾਡੇ ਸੈਂਟੀ ਭਰਾ ਜੀ ਦੀ ਤ੍ਰਿਪਤੀ ਨਹੀਂ ਰੁੱਸਣੀ ਚਾਹੀਦੀ, ਉਹ ਜੱਗ ਭਾਵੇਂ ਸਾਰਾ ਰੁੱਸ ਜਾਵੇ। ਉਹ ਰਾਜਾ ਵੀਰ, ਆਸਾਂ ਨੀ ਤ੍ਰਿਪਤੀ ਅਸਾਂ ਦੇ ਨਾਲ ਹੈਗੀ ਹੈ, ਉਹ ਠੰਡੀ ਠੰਡੀ ਤੇ ਤਾਜ਼ੀ ਤਾਜ਼ੀ। ਉਹ ਸੈਂਟੀ ਭਰਾ, ਸਵੇਰੇ ਸਵੇਰੇ ਕਿਹੜੀ ਤ੍ਰਿਪਤੀ ਦੀ ਗੱਲ ਕਰਦੇ ਹੋ? ਉਹ ਨਾਲੇ ਗੱਲ ਸੁਣ ਸੁਖ, ਇਹ ਚਾਚੇ ਮੱਖਣ ਨੇ ਤੇਰੇ ਲਈ ਭੇਜੀ ਹੈ। ਭਰਾ ਜੀ, ਤੁਸੀਂ ਵੀ ਗਲਾਸੀ ਲਾ ਛੱਡੋ, ਫੇਰ ਵੇਖੋ ਤੁਹਾਡੀ ਤ੍ਰਿਪਤੀ ਕਿੱਦਾਂ ਗਰਮ ਹੋ ਸੀ। ਖੁਸ਼ ਕੀਤਾ ਤੁਸਾਂ ਮੱਦੀ ਵੀਰ, ਹੁਣ ਵੇਖਿਓ ਮੇਰੀ ਤ੍ਰਿਪਤੀ ਕਿਵੇਂ ਨੱਚ ਸੀ ਤੇ ਕਿਵੇਂ ਗਾ ਸੀ। ਉਹ ਸਾਲਿਓ, ਹੁਣ ਜਬਲੀਏ ਮਾਰ ਜਾਓਗੇ, ਪੈਗ ਵੀ ਪਾ ਲਓ। ਪਾ ਛੱਡੋ, ਪਾਓ। ਉਪਰਾ ਜੀ, ਉਹ ਕੁੜੀ ਕੌਣ ਹੈ? ਉਹ ਭਰਾ ਜੀ, ਤੁਹਾਡੀ ਤ੍ਰਿਪਤੀ ਆ ਸੀ। ਹਾਏ ਤ੍ਰਿਪਤੀ, ਕਿੱਥੇ ਹੋ ਤ੍ਰਿਪਤੀ? ਉਹ ਦੇਖੀ ਸਾਲਿਆ, ਵਿੱਚ ਨਾ ਕਰੀ, ਭੱਜੋ ਸਾਲਿਆ, ਭੱਜੋ ਭੱਜੋ ਇੱਥੋਂ ਭੱਜੋ। ਕੀ ਹੋਇਆ, ਕਿਉਂ ਹੱਸੀ ਜਾਂਦੇ ਹੋ? ਹੱਸੀ ਜਾਂਦੇ ਹੋ? ਸੁਖ ਭਰਾ ਜੀ, ਗੜਬੜ ਹੋ ਗਈ ਹੈ, ਗੜਬੜ। ਤੂੰ ਚੁੱਪ ਕਰ, ਕੀ ਹੋਇਆ, ਕਿਉਂ ਹੱਸੀ ਜਾਂਦੇ ਹੋ? ਤੁਹਾਡਾ ਤੌਲੀਆ। ਤੌਲੀਆ? ਉਹ ਤੇਰੀ ਦੀ ਕਰਤਾ ਕਵਾੜਾ, ਕਰਾਤੀ ਬੇਇੱਜ਼ਤੀ ਕਰਾਈ ਹੈ ਤੁਹਾਡੀ ਬੇਇੱਜ਼ਤੀ। ਕਿਹਨੇ ਕਰਾਈ ਕੁੱਤਿਆ ਜੀ? ਸੋਰੀ, ਉਹ ਤੁਹਾਨੂੰ ਪਤਾ ਖੇਤ 'ਚ ਬੰਦਾ ਇਕੱਲਾ ਹੁੰਦਾ ਤੇ ਖੁੱਲ੍ਹਾ ਘੁੰਮਦਾ, ਇਕੱਲਾ ਹੁੰਦਾ ਤਾਂ ਗਲਤ ਵੀ ਕੀ ਹੈ, ਮੇਰਾ ਮਤਲਬ ਹੈ ਗਲਤੀ ਤਾਂ ਬੰਦੇ ਤੋਂ ਹੁੰਦੀ ਹੈ, ਉਹ ਹੈ ਨਾ ਸੋਲਿਆ? ਭਰਾ ਜੀ, ਬਿਲਕੁਲ ਸਹੀ ਆਉਂਦੇ ਹੋ, ਗਲਤੀ ਬੰਦੇ ਤੋਂ ਹੀ ਹੁੰਦੀ ਹੈ। ਮੰਨ ਲੈਂਦੇ ਹਾਂ। ਵੈਸੇ ਤੁਸੀਂ ਇੱਥੇ ਇਕੱਲੇ ਤਾਂ ਸੀ ਨਹੀਂ, ਮੈਨੂੰ ਤਾਂ ਤਿੰਨ ਚਾਰ ਜਣੇ ਦਿਸੇ ਸੀ। ਉਹ ਤਿੰਨ ਚਾਰ ਜਣੇ? ਹਾਂਜੀ ਹਾਂਜੀ ਹਾਂਜੀ। ਉਹ ਪਤਾ ਕੀ ਹੋਇਆ, ਅੱਜ ਨਾ ਸ਼ੈਂਟੀ ਦਾ ਜਨਮ ਦਿਨ ਸੀ ਤੇ ਸਾਰਿਆਂ ਨੇ ਮਿਲ ਕੇ ਪਾਰਟੀ ਰੱਖ ਲਈ, ਬਸ ਫਿਰ ਥੋੜਾ ਬਹੁਤ ਇੰਜੋਏ। ਉਹ ਭਰਾ ਜੀ, ਮੈਂ ਕਦੋਂ ਜੰਮਿਆ ਸੀ, ਕੋਈ ਤੇ ਚਾਨਣ ਪਾ ਦਿਓ, ਮੈਨੂੰ ਤੇ ਪਤਾ ਹੀ ਕੌਣ ਨਹੀਂ। ਤੂੰ ਚੁੱਪ ਕਰ ਮੇਰੇ ਪਿਓ, ਜਾ ਸਾਲੇ ਉੱਜੜ ਜਾ ਇੱਥੋਂ, ਨਹੀਂ ਤਾਂ। ਜਾਣਾ ਜਾਣਾ, ਹਰ ਬੰਦਾ ਐਵੇਂ ਕਰਦਾ ਹੈਗਾ ਜਦੋਂ ਕੋਈ ਕੰਮ ਹੁੰਦਾ ਨਾ, ਜਾ ਸਾਲੇ ਉੱਜੜ ਜਾ, ਉੱਜੜ ਜਾ। ਕੀ ਜ਼ਿਆਦਾ ਤਕਲੀਫ ਹੈਗੀ ਹੈ? ਕੀ ਕਿਹਾ ਤੁਸੀਂ, ਕੰਮ? ਦੇਖੋ ਜੀ, ਅਸਾਂ ਕਹਿਣ ਵਾਲੇ ਹੁੰਦੇ ਕੌਣ ਆ, ਜੇ ਕਹਿਣ ਵਾਲੇ ਹੁੰਦੇ ਨਾ ਤਾਂ ਕਦੋਂ ਦਾ ਕੈਸੀ। ਕੀ ਕੈਸੀ? ਆਹੀ ਕੈਸੀ, ਪਰ ਹੁਣ ਯਾਦ ਕੌਣ ਨਹੀਂ। ਹੁਣ ਤੂੰ ਜਾਂਦਾ ਸਾਲਿਆ, ਜੁੱਤੀ ਲਵਾਂ? ਜਾਣਾ ਜਾਣਾ ਭਰਾ ਜੀ, ਆ ਜੁੱਤੀ ਆਪਣੇ ਪੈਰਾਂ 'ਚ ਪਾ ਕੇ ਰੱਖੋ, ਨਹੀਂ ਤੇ ਕੰਡੇ ਜੁੱਟ ਜਾ ਸੀ। ਚੰਗਾ ਜੀ, ਸਤਿ ਸ੍ਰੀ ਅਕਾਲ। ਜਾ ਸਾਲਿਆ, ਉੱਜੜ ਜਾ, ਉੜਾ ਜਾ ਕੇ। ਅੱਛਾ, ਤੇ ਮਹਿਫਿਲ ਜਮਾ ਰੱਖੀ ਸੀ ਸਾਰਿਆਂ ਨੇ? ਉਹ ਨਹੀਂ ਜੀ, ਬਸ ਥੋੜ੍ਹਾ ਬਹੁਤ ਇੰਜੋਏ ਕਰ ਰਹੇ ਸੀ, ਰੱਬ ਦੀ ਸਹੁੰ, ਮੈਂ ਨਹੀਂ ਕੀਤਾ। ਆ ਦੇਖ ਲਓ, ਹੱਥ ਵੀ ਲਾਇਆ। ਪਛਾਣਿਆ ਮੈਨੂੰ, ਕੌਣ ਆ ਮੈਂ? ਆ ਵੇਖੋ ਜੀ, ਹੁਣ ਭਲਾ ਕੁੜੀ ਨੂੰ ਮੁੰਡਾ ਕਿਵੇਂ ਕਹਿ ਦਈਏ, ਕੁੜੀ ਤਾਂ ਕੁੜੀ ਹੁੰਦੀ ਹੈ। ਇਹ ਮਤਲਬ ਨਹੀਂ ਸੀ।
ना होर की सी की नहीं दसा मैं ओ हुण दस ही दियो एमे फिर मैं राती पिया सोची जाऊं ते तुसी भी है ना तुहाडा पिंड वेखन आई सी पर इत्थे खेतां च की लभ रहे हो गवाच गया सी कुछ पर की लभ गया जे लभ गया तां चंगी गल है नहीं लभ्या तां असीं मदद कर दिंदे आ नहीं जी थैंक यू चल चल दियां मैं साडा पिंड वेखन आई सी पर जेड़ा सानू रोग ला के चली है ओदा इलाज कौन करू इस साली पढ़ाई भी ना ओ भाई सुख एक गल दस तू पढ़दा किवें है यार मैनू तो पढ़ाई च प्रॉब्लम ही बड़ी आती है खास करके अंग्रेजी च साले अंग्रेज तो तुर गए इंडिया तो आ साडे गले सापा छड़ गया अंग्रेजी दा पढ़ाई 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 साला सारा दिन पढ़ाई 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 पढ़ के आपा किहड़े साले कलेक्टर लगना वाली टेंशन नहीं लईदी ओए मेरी गल सुन ला एक आपा कॉलेज की करना ने ओए एंजॉय साले मस्ती मार मस्ती चल कोई नहीं पाजी वो गल तो ठीक है पर ए साला पर फिर पर साले दिल करदा तेरे पर बढ़ देवा नाले साले दिमाग ते वाली टेंशन नहीं लईदी चल गेड़ी मार चलदे आ छड़ आ मैनू फड़ा साली पहला ओ एक मिनट हुण की होया की दा फोन आ गया एक मैसेज आ गया ओए हो ओ राजे हाँ? साले देख जरा सामने ए ओही कुड़ी नहीं थे है ओ रेहा उल्लू दा उल्लू ओ देख साले सामने ओ ओ पजी ए कौन कुड़ी है ओ ए तो ओही है अपने कॉलेज इत्थे की करती है आज साला पता करना चल चलिए चल चल आ चलिए रिदम हेलो हाउ आर यू रावी तू इत्थे एकदम इन्ना बड़ा सरप्राइज देंगी मैं सोचा ही नहीं सी ओ सरप्राइज केड़ा जेड़ा पता लग जे पर तू मैनू पहचाने किवें भूल गई फेसबुक ओहो मैं भी किन्नी पागल हां पंजाबी बोलनी नहीं छड्डी हां तू इंडिया कदों आई हले बस एक दो दिन ही होए ने मैनू तैनू मिलके बहुत खुशी हुई पर तू इत्थे किवें तुहाडे कॉलेज एडमिशन लेती है हुण इत्थे ही पढ़ांगी ता मैडम ने पढ़न दा इरादा कर लिया है देख सोचा था कुछ एवं ही है देखो बाकी सुख सुख ओ चल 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 जल्दी कर बुला रही है ओ चल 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 सुख तू इत्थे किवें हां मैं ना इना नु देखण आया सी सुख तू इत्थे की कर रहा ओ ही सवाल ता असी पुछण आए तुसी ते इत्थे साडे कॉलेज की करदे हो ओ लगदा ना जिद्दां इह कल साडा पिंड वेखण आए सी हां अज साडा कॉलेज वेखण आए ने तुहाडा कॉलेज वेखण नहीं आई पढ़न आई है तुहाडे कॉलेज साडे कॉलेज पढ़न एक मिंट तुसी एक दूजे नूं जानदे हो हां हां बिल्कुल हां कदे तो जानदे एक दूजे नूं अपना ही कल तो कल तो ओ हां कल ना इह मेरे सपने आ च आई सी ओ हुन सपने आ च वी आन लगी मैं देखो जी हुण तुसी सच पुछया ते मैं सच दसदा रावी तू एनु जानदी है बचपन तो किवें जानदी है नाले तुसी मैनु दस्या क्यों नहीं क्यों जी थानू वी याद नहीं आपा एक दूजे नु किवें जानदे आ देखो जी मैं ता पहले दस्या सी तुसी ता मेरे ख्यालां च रहंदे हो लो हुण जनाब दे ख्यालां च वी आन लग पई है रावी चल चलिए ए ता वी लेने सोचियो जरूर कि आपा एक दूजे नु किवें जानदे आ हाय सुख ओ सुख ओ भाई मैनू एक गल नहीं समझ आई इस तो पहले तो मैं तेनू कदे आशकी दे चक्करां च पैंदे वेख्या नहीं नाले तू अज इहदे पिछे जमाई लट्टू होया फिरदा है की गल है ओ यार गल कोई नहीं बस यार पता नहीं कुड़ी दिल नू भा गई अच्छा नाले साले चल लेक्चर लाइए क्लास चल के हां चलो चलो सत श्री अकाल वीर जी सत श्री अकाल हाँ वी की चाहिदा है भाजी मैंने थोड़ा माल चाहिदा माल चाहिदा आ फड़ो माल तू भी की याद रखेगा थैंक यू भाजी तुसी मेरा ख्याल रखी जाओ ते मैं थोड़ा ख्याल रखी जावांगा जे गल है ता मैं तन्नु कदी भी माल दी कमी महसूस नहीं होन देंगा मौजा करो थैंक यू भाजी सत श्री अकाल पाजी सत श्री अकाल पाजी
बड़ी तोड़ लगी पई है, थोड़ा जा माल चाहिदा। माल तो ठीक है, पैसे ले आया। डॉक्टर साहब पैसे तो मेरे को है नहीं, तुसी आज दी खुराक दे दो, पैसे मैं थोनू बाद च दे दूंगा। ओए सालिया मैं किदा किदा हिसाब रखा, मैनू अगे माल लैन लई पैसे भी तो चाहिए ने, पता नहीं कितों कितों आ जाते हैं मुँह चक के। भाजी प्लीज भाजी तुसी ऐदा ना करो, मैं थोड़ा माल दे दो, मैं थोनू जरूर पैसे दे के जावांगा, मैं जिथों मर्जी लेके आवा मैं कल तक थोनू पैसे दे देवांगा। पक्का? पक्का, मैनू कल किसी भी हालत पैसे चाहिए ने। ठीक है जी, आ फड़ अपनी खुराक, मौजा मान, चल डंडी हो जा। धन्यवाद बहुत बहुत। ससरिया अकाल जी, और ठीक हो मद्दी जी, की हाल जे? ठीक है बिल्कुल। चलो ठीक है जी, चंगा जी, ससरिया अकाल। ओए ए नवा टट्टू कौन है? भाजी न्यू एडमिशन है। न्यू एडमिशन? हाँ जी। हुण इहनू भी लाओ अपनी लिस्ट विच। ठीक है जी। मार सुट्टिया जी। ओए दिसदा नहीं तैनू, चाह डोलती मेरे ते। तुहानू वेख्या ते वेखदे ही रह गए, चाह ते डोलनी सी ना फिर। पागल तां नहीं है ना, दिमाग तां ठीक है तेरा। पहलों ठीक सी जी, पर हुण तुहानू वेख के हिल गया। की कहा? मेरा मतलब हैगा जी, असा तुहाडे तो सॉरी मंगदे हैगे आ, साथ तो गलती हो गई है, सानू माफ कर दियो। अच्छा अच्छा, पासे हो मेरा राज। मेरी गल सुनो जी, एक मिनट मेरी गल सुनो, तुसी मैनू लगदा कॉलेज नवे हो। हां ते तुसी? असा ते टेंपरेरी नंबर हैगे आ जी। हां टेंपरेरी नंबर? हां जी, मेरा मतलब तुसी भी नवे ते असी भी नवे, ते फिर बन गई ना गल, हो गई दोस्ती। देखो हाँ जी, दोस्ती दोस्ती तो मैंने पता नहीं। ओके हुन राह छड्डो, मैं क्लास अटेंड करनी है। देखो जी क्लास से असा भी अटेंड करनी है, गया चलो कट्ठे ही कर लेने आगे। ओके बाय। ऐदा करो जी, मैं तुहाडा कॉलेज दे गेट ते इंतजार करांगा, ठीक है? ओ शंटी जियो, ओ शंटी पुत्र मरी गया, हुन वेखियो असा नी तृप्ति ਕਿਵੇਂ ਖੁਸ਼ ਹੋ ਸੀ, ਕਿਵੇਂ ਨੱਚ ਸੀ ਤੇ ਕਿਵੇਂ ਗਾ ਸੀ। ਸਿਮੀ ਯਾਰ ਮੇਰੀ ਹੈਲਪ ਕਰ ਦੇ, ਤੈਨੂੰ ਪਤਾ ਹੈ ਉਹ ਸ਼ੈਂਟੀ ਮੇਰੇ ਪਿੱਛੇ ਹੱਥ ਧੋ ਕੇ ਪੈ ਗਿਆ, ਪਤਾ ਕੀ ਕਹਿੰਦਾ ਮੈਨੂੰ? ਕੀ ਕਹਿੰਦਾ? ਕਹਿੰਦਾ ਤੁਸਾਂ ਵੀ ਇਸ ਕਾਲਜ ਨੂੰ ਐਡਮਿਸ਼ਨ ਆ ਤੇ ਅਸਾਂ ਵੀ, ਤਾਂ ਕਿਉਂ ਨਾ ਆਪਾਂ ਦੋਨੋਂ ਫਰੈਂਡਸ਼ਿਪ ਕਰ ਲਈ। ਹਾਂ ਫਿਰ ਇਸ 'ਚ ਗਲਤ ਕੀ ਆ, ਕਰ ਲੈ ਫਰੈਂਡਸ਼ਿਪ। ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਨਾ ਮੈਂ ਉਹਨੂੰ ਜਾਣਦੀ ਹਾਂ ਨਾ ਪਹਿਚਾਣਦੀ ਹਾਂ, ਐਵੇਂ ਕਿਵੇਂ ਕਰ ਲਵਾਂ ਮੈਂ ਫਰੈਂਡਸ਼ਿਪ? ਹੋਰ ਕਿੱਦਾਂ ਕਰੇਂਗੀ? पक्की गल है, मैं भी तुहाडे गुआंढ च ही रहना, बिलकुल गुआंढ च। गुआंढ च मतलब पाकिस्तान च? ना ना, पाकिस्तान च तां साडे बुजुर्ग रहिंदे सन। हां ते असा ते बिलकुल थोड़े गुआंढ च थोड़े पिछवाड़े रहने हैं जी। पर शेंटी जी, हाँ जी, मैनू थोड़े च कोई इंटरेस्ट नहीं है। पर असा नु ते हैगा ना, असा ने तुहानू दिल दे छड्डिया, भावें रखो ते भावें तोड़ मरोड़ दियो ते भावें रोटियां वाले छाबे च पा के बंद कर दियो, पर हाँ कर दियो एक बार। पर मैं इन्नी छेती हाँ कीवे कर दा? ओ टाइम ले छड्डो, कोई गल नहीं, पर हाँ ते करनी पैसी ना, नहीं ते ऐसा कुछ कर छड्डना है। नहीं नहीं अच्छा ठीक है, तुसी कुछ ना करियो, मैं इस बारे सोचांगी, हुन मैं जावां। मैं भी नाल चलदा तुहाडे, चलो शेंटी जी, हाँ जी। मैं कहा ना मैं इस बारे सोचांगी। बाय बाय बाय। रिदम जी जल्दी सोचना, असानू इंतजार रहेगा ते असानू इस गल दा भी इंतजार रहेगा कि कल तुसी हां करोगे, कदों शेंटी पुत्र घोड़ी चढ़ सी ते असां दी तृप्ति खुश हो सी, खुश हो सी। सीधा चलो सीधा। ओ ठीक है, एक करोड़ का भेज दी समान। ओके उस्ताद जी, यह मुंडा मिलाना है तुहानू। ओ की तकलीफ है काका तेनू? जग्गू की तकलीफ है इनू? ओ कुछ नहीं मालको, चुटकी पर समैक दा आदी है। अच्छा पैसे है नहीं, मुफ्त किन्ना चिर दिंदे रहिए? ना भी जग्गू, साडे एह जे प्यारे गाहकां नाल ऐदा नहीं करीदा भी। काका समैक ता तेनू मिल जू, पर साडे लई इक निका जिहा काम करना पऊ। जो मर्जी करा लो मालको, मैनू पुड़ी दे दो।
ਜੋ ਮਜ਼ੇ ਕਰਾ ਲੋ, ਮੈਨੂੰ ਪੂੜੀ ਦੇ ਦੋ, ਮੈਨੂੰ ਪੂੜੀ ਦੇ ਦੋ। ਲੈ ਵੀ ਕਾਕਾ, ਮੈਨੂੰ ਪੂੜੀ ਦੇ ਦੋ। ਲੈ ਤੇਰੀ ਖੁਰਾਕ ਸੰਗੇ ਨੂੰ। ਵੀ ਕਾਕਾ, ਖੁਰਾਕ ਜਿੰਨੀ ਮਰਜ਼ੀ, ਪਰ ਇਸ ਤਰ੍ਹਾਂ ਹੀ ਸਾਡੇ ਕੋਲੋਂ ਖੁਰਾਕ ਖਾਂਦਾ ਜਾ ਤੇ ਸਾਡਾ ਮਾਲ ਪਹੁੰਚਾਉਂਦਾ ਜਾ। ਜੋ ਮਰਜ਼ੀ ਕਰਾ ਲਓ ਮਾਲ ਕੋ। ਜੱਗੂ ਜੀ, ਇਸ ਨੂੰ ਇਸ ਦਾ ਕੰਮ ਸਮਝਾ ਦੇ। ਜੀ ਉਸਤਾਦ ਜੀ। ਚੱਲ ਵੀ ਕਾਕਾ, ਉੱਠ ਖੜਾ ਹੋ। ਜੇ ਮੱਖਣ ਖਿਡੌਣੇ ਬਣਾਉਣਾ ਜਾਣਦਾ ਤੇ ਉਸਨੂੰ ਤੋੜਨਾ ਵੀ ਜਾਣਦਾ। ਸ਼ੈਂਟੀ, ਤੂੰ ਇੱਥੇ ਖੜਾ, ਮੈਂ ਤੈਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਭ ਆਈ। ਰਿਦਮ, ਤੁਸੀਂ ਇੱਥੇ ਕੀ ਲੈਣ ਆਏ ਹੋ? ਅੱਜ ਮੈਂ ਕਾਲਜ ਤੋਂ ਰਾਵੀ ਨਾਲ ਹੀ ਆ ਗਈ। ਪਰ ਸੁੱਖ ਕਿੱਥੇ ਹੈ? ਸੁੱਖ ਨਾ ਕਿਸੇ ਕੰਮ ਲੈ ਗਿਆ ਹੈਗਾ। ਤੁਸੀਂ ਦੱਸੋ ਕੀ ਕੰਮ ਹੈਗਾ ਤੁਹਾਨੂੰ? ਦੱਸਦੀ ਹਾਂ, ਪਰ ਤੁਸੀਂ ਬੜੀ ਟੈਨਸ਼ਨ 'ਚ ਲੱਗ ਰਹੇ ਹੋ। ਖੈਰ ਤਾਂ ਹੈ ਨਾ? ਖੈਰ ਹੈ, ਸਭ ਕੁਝ ਠੀਕ ਹੈ। ਹੁਣ ਤੁਸੀਂ ਗੱਲ ਦੱਸੋ ਕੀ ਹੈ? ਨਾਲੇ ਅਸਾਂ ਨੇ ਵੀ ਤੁਸਾਂ ਨਾਲ ਹੀ ਗੱਲ ਕਰਨੀ ਹੈਗੀ ਹੈ। ਓਹੋ, ਹਾਂਜੀ, ਤਾਂ ਹੁਣ ਜਨਾਬ ਨੇ ਗੱਲ ਕਰਨੀ ਹੈ? ਬਿਲਕੁਲ, ਉਹ ਵੀ ਮੇਰੇ ਨਾਲ। ਹਾਂਜੀ, ਬੜੀ ਵੱਡੀ ਗੱਲ ਲੱਗਦੀ ਹੈ। ਤਾਂ ਹੀ ਇੰਨੀ ਟੈਨਸ਼ਨ 'ਚ ਹੋ। ਹਾਂਜੀ, ਜ਼ਬਾਨ ਤਾਂ ਨਿਕਲ ਨਹੀਂ ਰਹੀ। ਨਹੀਂ ਨਿਕਲਣੀ, ਚਲੋ। ਖੈਰ, ਮੈਂ ਵੀ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਤੁਸੀਂ ਮੇਰੇ ਨਾਲ ਗੱਲ ਕਰਨੀ ਹੈਗੀ ਹੈ? ਚਲੋ ਇੱਦਾਂ ਕਰੋ, ਤੁਸੀਂ ਕਰੋ ਪਹਿਲਾਂ, ਮੈਂ ਬਾਅਦ 'ਚ ਕਰਾਂਗਾ। ਨਹੀਂ, ਪਹਿਲਾਂ ਤੁਸੀਂ। ਇਹ ਵੀ ਕੋਈ ਗੱਲ ਹੈਗੀ ਨਾ, ਜੇ ਤੁਸੀਂ ਗੱਲ ਕਰੋਗੇ ਨਾ, ਮੇਰੀ ਤ੍ਰਿਪਤੀ ਖੁਸ਼ ਹੋ ਸੀ, ਅੰਤਰਾਤਮਾ ਖੁਸ਼ ਹੋ ਸੀ। ਤ੍ਰਿਪਤੀ ਕੌਣ ਹੈ ਹੁਣ? ਦੇਖੋ, ਮੇਰੇ ਦਾਰ ਜੀ ਆਉਂਦੇ ਸਨ ਕਿ ਪੁੱਤਰ, ਜਦੋਂ ਕਿਤੇ ਬਾਲਾ ਖੁਸ਼ ਹੋਏ ਨਾ, ਤਾਂ ਸਮਝ ਲੈਣਾ ਤੇਰੀ ਤ੍ਰਿਪਤੀ ਖੁਸ਼ ਹੈ, ਤੇਰੀ ਅੰਤਰਾਤਮਾ ਖੁਸ਼ ਹੈ। ਚਲੋ ਛੱਡੋ, ਫੇਰ ਕਦੇ ਗੱਲ ਕਰਾਂਗੇ ਇਸ ਬਾਰੇ। ਓਹੋ, ਹੁਣ ਕਰ ਵੀ ਦਿਓ ਨਾ, ਨਾਰਾਜ਼ ਕਿਉਂ ਨਹੀਂ ਆ ਗਏ? ਕਰੋ, ਦੱਸੋ। ਅੱਛਾ, ਤੁਸੀਂ ਇਹ ਦੱਸੋ, ਤੁਸੀਂ ਮੈਂ ਕਿੰਨਾ ਪਿਆਰ ਕਰਦੇ ਹੋ? ਇਹ ਵੀ ਕੋਈ ਗੱਲ ਹੈਗੀ ਆ, ਦੁਰ ਫਿੱਟੇ ਮੂੰਹ ਤੁਹਾਡਾ। ਆਸ਼ਕਾ ਕੋਲ ਤਾਂ ਕੰਮ ਹੀ ਹੈ ਨਹੀਂ। ਜਦੋਂ ਦੇਖੋ ਤੁਸੀਂ ਮੈਨੂੰ ਪਿਆਰ ਕਿੰਨਾ ਕਰਦੇ ਹੋ, ਤੁਸੀਂ ਮੈਨੂੰ ਪਿਆਰ ਕਿੰਨਾ ਕਰਦੇ ਹੋ, ਇਹ ਵੀ ਕੋਈ ਗੱਲ ਹੈ? ਮਜ਼ਾਕ ਨਾ ਉਡਾਓ ਮੇਰਾ, ਸਿੱਧੇ ਸਿੱਧੇ ਦੱਸੋ ਮੈਨੂੰ ਕਿੰਨਾ ਪਿਆਰ ਕਰਦੇ ਹੋ। ਵੇਖੋ, ਗੱਲ ਇਹ ਹੈਗੀ ਆ, ਪਿਆਰ ਨਾ ਕਦੇ ਤਰਾਜੂ 'ਚ ਤੋਲਿਆ ਨਹੀਂ ਜਾਂਦਾ ਹੈਗਾ, ਤੇ ਨਾ ਹੀ ਇੰਚੀ ਟੇਪ ਨਾਲ ਮਿਣਿਆ ਜਾਂਦਾ ਹੈਗਾ। ਪਿਆਰ ਤੇ ਪਿਆਰ ਹੁੰਦਾ ਹੈਗਾ ਨਾ। ਮੈਨੂੰ ਪਤਾ ਸੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਜਾਓ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਔਰ ਉਹਨੀ ਕਿਉਂ ਹੈ, ਨਾਰਾਜ਼ ਕਿਉਂ ਨਹੀਂ ਹੈ? ਆ ਲੈ, ਆ ਗੱਲ ਸੁਣ, ਮੇਰਾ ਰੁਮਾਲ ਨਾ ਘਰੇ ਰਹਿ ਗਿਆ, ਆ ਲੈ ਨਲੀ ਸਾਫ ਕਰ ਸੀ, ਔਰ ਉਹ ਨਾ ਨਲੀ ਸਾਫ ਕਰ ਸੀ। ਹਰ ਵੇਲੇ ਮਜ਼ਾਕ, ਮੈਂ ਨਹੀਂ ਬੋਲਣਾ ਤੁਹਾਡੇ ਨਾਲ। ਔਰ ਇਦਮ ਗੱਲ ਤੇ ਸੁਣ, ਨਾਰਾਜ਼ ਕਿਉਂ ਹੁੰਦੀ ਹੈਗੀ? ਅਸਾਂ ਵੀ ਤੈਨੂੰ ਪਿਆਰ ਕਰਦੇ ਹੈਗੇ ਹਾਂ, ਕੋਈ ਗੱਲ ਨਹੀਂ, ਹੁਣ ਖੁਸ਼। ਰਾਵੀ, ਨਿਹਾਲ ਵੀਰ ਜੀ ਨਾ ਸੁੱਖ ਤੋਂ ਬੜੇ ਹੀ ਪਰੇਸ਼ਾਨ ਨੇ। ਕਿਉਂ ਮੰਮੀ, ਸੁੱਖ ਤੋਂ ਕਿਉਂ? ਆ ਬਲਵੀਰ ਭੈਣ ਜੀ ਕਹਿੰਦੇ ਸੀਗੇ ਕਿ ਆਪਣਾ ਸੁੱਖ ਪਤਾ ਨਹੀਂ ਕਿਹੜੇ ਮਾੜੇ ਕੰਮਾਂ ਵਿੱਚ ਪੈ ਗਿਆ ਹੈ। ਆਹੋ, ਅੱਜ ਕੱਲ੍ਹ ਦੇ ਮੁੰਡਿਆਂ ਨੂੰ ਪਤਾ ਨਹੀਂ ਕੀ ਹੋ ਗਿਆ, ਕੋਈ ਹਵਾ ਹੀ ਪੁੱਠੀ ਚੱਲ ਪਈ ਹੈ। ਭੂਆ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤਰ, ਜਿਉਂਦੀ ਰਹਿ ਮੇਰੀ ਧੀਏ, ਜਵਾਨੀਆਂ ਮਾਣੇ। ਪੈਰੀ ਪੈਣੀਆਂ ਭੈਣ ਜੀ, ਜਿਉਂਦੀ ਰਹਿ, ਸੁਹਾਗਣ ਭਾਗਣ ਰਹਿ। ਹੋਰ ਕੀ ਹਾਲ ਚਾਲ ਨੇ ਤੁਹਾਡੇ? ਸਭ ਠੀਕ ਹੈ, ਬੈਠੋ, ਬਹਿ ਜਾਓ। ਵੈਸੇ ਭੂਆ ਜੀ, ਸਾਰੇ ਸੁੱਖ ਦੀ ਇੰਨੀ ਬੁਰਾਈ ਕਿਉਂ ਕਰਦੇ ਨੇ? ਇੰਨਾ ਵੀ ਮਾੜਾ ਨਹੀਂ ਹੈ, ਕਾਲਜ ਤਾਂ ਸਾਰੇ ਉਹਦੀਆਂ ਬੜੀ ਤਾਰੀਫਾਂ ਕਰਦੇ ਨੇ। ਸੱਚੀ ਪੁੱਤਰ? ਹਾਂ ਭੈਣ ਜੀ, ਤੇ ਫਿਰ ਸਾਰੇ ਸੁੱਖ ਤੋਂ ਇੰਨਾ ਦੁਖੀ ਕਿਉਂ ਨੇ? ਮੰਮੀ, ਕੱਲ ਨਾ ਮੈਂ ਸੁੱਖ ਨੂੰ ਕਾਲਜ ਵਿੱਚ ਵੇਖਿਆ ਸੀ, ਬੜੀ ਟੌਰ ਸੀ ਉਹਦੀ। ਕਿਸ ਦੀ ਟੌਰ ਸੀ ਪੁੱਤਰ? ਡੈਡੀ, ਆਪਣੇ ਸੁੱਖ ਦੀ। ਪੈਰੀ ਪੈਣਾ ਭੈਣ ਜੀ, ਜਿਉਂਦਾ ਰਹਿ, ਵਾਹਿਗੁਰੂ ਲੰਬੀ ਉਮਰ ਕਰੇ। ਰਾਵੀ, ਨਿਹਾਲ ਭਾਜੀ ਤਾਂ ਕਹਿੰਦੇ ਨੇ ਕਿ ਉਹ ਅਵਾਰਾ ਗਰਦੀ ਕਰਦਾ ਰਹਿੰਦਾ। ਹਾਂ ਡੈਡੀ, ਉਹ ਰਾਤੀ ਆਪਣੇ ਦੋਸਤਾਂ ਨਾਲ ਕਲੱਬ ਜਾਂਦਾ, ਬਟ ਉਹ ਇੰਨਾ ਵੀ ਮਾੜਾ ਨਹੀਂ ਹੈ ਜਿੰਨਾ ਸਾਰੇ ਉਹਨੂੰ ਕਹਿੰਦੇ ਨੇ। ਜੇ ਉਹ ਇੰਨਾ ਚੰਗਾ ਤਾਂ ਬੜੀ ਖੁਸ਼ੀ ਦੀ ਗੱਲ ਹੈ। ਮੈਂ ਉਸਨੂੰ ਜ਼ਰੂਰ ਮਿਲਾਂਗਾ ਤੇ ਨਾਲੇ ਨਿਹਾਲ ਭਾਜੀ ਨੂੰ ਕਹਾਂਗਾ, ਤੁਸੀਂ ਕੋਈ ਫਿਕਰ ਨਾ ਕਰੋ। ਸੁੱਖ, ਕਿਹੜੇ ਪਿੰਡ ਦਾ ਹੈ ਤੂੰ? ਯਾਰ ਮੈਂ ਰੋਪੜ ਦਾ। ਤੈਨੂੰ ਪਤਾ ਮੈਂ ਕਿੱਥੋਂ ਦੀ ਆ? ਲੈ, ਆਪਣਾ ਹੋਏਗੀ ਮਰਿੰਡੇ ਦੀ, ਹੋਰ ਕਿੱਥੇ ਦੀ। ਸੁੱਖ, ਤੂੰ ਮੈਨੂੰ ਹਲੇ ਤੱਕ ਨਹੀਂ ਪਛਾਣਿਆ। ਆ ਜਾਣ ਪਛਾਣ ਨੂੰ ਮਾਰ ਗੋਲੀ, ਜਾਣ ਪਛਾਣ ਤੋਂ ਆਪਾਂ ਕੀ ਲੈਣਾ? ਨਾਲੇ ਤੇਰੀ ਮੇਰੀ ਦੋਸਤੀ ਹੋ ਗਈ, ਇੰਨਾ ਹੀ ਬਹੁਤ ਹੈ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਰੱਬ ਮਿਲ ਗਿਆ ਹੁੰਦਾ। ਕਮਾਲ ਦੀ ਗੱਲ ਹੈ ਸੁੱਖ, ਤੂੰ ਮੈਨੂੰ ਬਿਲਕੁਲ ਵੀ ਨਹੀਂ ਪਛਾਣਿਆ। ਯਾਰ ਫਿਰ ਜਾਣ ਪਛਾਣ ਦੀਆਂ ਗੱਲਾਂ ਕਰੀ ਜਾਂਦੀਆਂ, ਜਾਣ ਪਛਾਣ ਤੋਂ ਕੀ ਹੈ? ਸੁੱਖ, ਤੈਨੂੰ ਯਾਦ ਹੈ ਬਚਪਨ 'ਚ ਤੇਰੇ ਨਾਲ ਇਹ ਕੁੜੀ ਹੁੰਦੀ ਸੀ, ਨਾਲ ਸਕੂਲ ਜਾਂਦੇ ਸੀ, ਖੇਡਦੇ ਸੀ, ਬੜੀ ਗੂੜੀ ਦੋਸਤੀ ਸੀ ਸੁੱਖ ਤੇਰੀ ਉਹਦੇ ਨਾਲ।
याद है? मेरे नाल कुड़ी पढ़ती सी, मेरे नाल ता रावी पढ़ती सी। सुख, मैं ही रावी हूँ। रावी? ओ रावी तू? तू अंकल करतार सिंह दी कुड़ी? हाँ जी, तुहाडे अंकल जी दी कुड़ी, तुहाडे बचपन दी बहुत अच्छी दोस्त। ओ रावी, मैं ता कदे सोचिया भी नहीं सी, आपा कदे दोबारा भी मिलांगे। सुख, तेनू पता है जद असी कैनेडा सी ना, तेरी ते बलजोत दी बहुत याद आंदी सी उदों। याद तो मैनू भी बहुत आंदी सी। अच्छा सुख, एक गल दस, तू घर क्यों छड्डता? यार मैं इस बारे को गल नहीं करनी चाहता, नाले जे गल करनी है सिर्फ अपने बारे कर। ओके ठीक है। अच्छा फिर एक गल दस, पसंद आ मैं तेनू? कमाल ही करती यार पसंद, जदों दा मैं तेनू देखा ना, तेरा चेहरा ही तो मेरी अखा ने मोहरे घूमता रहा। नाले इस दिल तो पुछ के देख, ये सारा दिन की याद में धड़कता। सुख, हाल तो मेरा भी कुछ एहोजा ही है। सच्ची रावी? ओ राजा पाजी, ओ वेखो मेनू लगता है लैन पे चलती है। ओ चुप कर सेंटिया, ओ नाले ऐदा वेखण नाल कदे कुड़ियां फस दियां ने। ओ वेखो राजा जी, इशारा भी मार दिया, चलिए चल, चलो फिर चल। राजा जी स्वाद आसी आज, स्वाद। खट जा, खट जा। मैं के जी सस्त्री अनकाल। हाय, फसियां दा की फसाउणा जी, सारी दुनिया मेरे ते मरदी है, तुसी एक बारी हां ता करो। राजा पाजी आ वेख लो, ओ टिड्डियां नु भी जुकाम हो गया है। चुप कर, मेनू ता लगदा है जमा ही हिल गई है। हाय, हिल्लियां नु की हिलाना जी, तुसी एक बारी हां ता करो। राजा पाजी कर दियो हां, ओ मान लो बेचारी दी गल। ओ ना ओए सेंटिया हाँ। ओ तेनू पता मैं पढ़ लिखण वाला बंदा। अच्छा, नाले साडे कोल आश के लिए किथे टाइम? मैं क्या जी, जे राजा जी बारे ख्याल नहीं ता इधर सेंटी चतरे बारे ख्याल कर लियो। तेरे नाल दोस्ती करके मैं जुकाम चढ़ाना है, मुश्किल जिया ना होवे किसी पासे दा। ओ राजा पाजी लुहाती डंड कराती मेरी बेइज्जती। ओ सालिया लुहाना ता ही लांदी है। ओ तुसी का साले गुआ पाया है, की जबड़ियां ही मारी जाने। ओ कुछ नहीं, ओ जा जा बीबा, जाके अपनी क्लास अटेंड कर, ये ता साले कमले है। चलो चलिए राजे। नाले तू हुण मैनू किथे लेके चलिया? ओ चलो मोटर ते चलदे आ। ओ जाओ जी जाओ। मैं क्या जी, इधर बारे सोच छड्डियो माड़ा मोटा, जे तुसी कहो ना मैं कल त्रै मरी ना छड्डांगा, हाथ बन के बेनती है मेरी। चलदा वन चलदा, शकल वेखी अपनी बांदर जिया। ओ शकल ते मेरे दारजी ने बहुत बढ़िया बनाई है मेरी, मैं बहुत बढ़िया मुंडा हैगा, दारजी दा बहुत बढ़िया पुत्र हैगा, पर एक बारी जे तुसी कहो ना मैं त्रै बारी ना छड्डांगा, पर हुन तुसी चल के ना मारो। रावी, चंद दे आशिक ता सारे ने, पर किसे चकोर बारे सोचा कदे? चकोर दा की है, तड़पे तरसे किसे नु की? पर जे है चाहत किसे दी जान ही ले लवे ता? तड़पना चकोर दी चाहत है, एदी कीमत मेरे चांदी जान नहीं। सुख तेनू पता है मैं तेनू किन्ना प्यार करदी हां। रावी, जदों दी तू मेरी जिंदगी च आई उदों मैनू एहसास होया कि जिंदगी ए जिंदगी कितनी खूबसूरत है। रावी सुख, मैनू इना हक्ता है ना कि मैं अपना प्यार पा लवा। हाय, ए मोहब्बत भी कितनी जालिम चीज है, जान ही ले लवे। कमली करता तू मैनू। लव यू रावी। मन जावे गल मेरी मन जा, रोकना तू मैनू बिल्लो राणिए, प्यार दिया पिंगा लिए पानी। मन जावे गल मेरी मन जा, तेरे ना परे तवे
ਸਮਝਦਾ ਮੈਂ ਜ਼ੋਰ ਮੇਰਾ ਦਿਲ ਤੇ ਹਰ ਵੇਲੇ ਮੰਗੇ ਤੇਰਾ ਸਾਥ ਨਹੀਂ ਮੁੱਤਾ ਤੋਂ ਪੈਸਾ ਮੇਰਾ ਦਿਲ ਏ ਕਰ ਦੇ ਤੂੰ ਪੂਰੀ ਮੇਰੀ ਆਸ ਨਹੀਂ ਦਿਲ ਵਿੱਚ ਪਿਆਰ ਨਹੀਂ ਲੁਕਦਾ ਦਿਲ ਵਿੱਚ ਪਿਆਰ ਨਹੀਂ ਲੁਕਦਾ ਪੱਕੀਆਂ ਪਰੀਤਾਂ ਲਈਏ ਪਾਣੀ ਰੋਕ ਨਾ ਤੂੰ ਮੈਨੂੰ ਦਿਲ ਰਾਣੀਏ ਪੀਂਗਾਂ ਲਈਏ ਪਾਣੀ ਮਾਲਕੋ ਆਪਣਾ ਕੰਮ ਕਿਵੇਂ ਚੱਲ ਰਿਹਾ ਕੋਈ ਕਮੀ ਪੇਸ਼ੀ ਤੇ ਨਹੀਂ ਕਿਤੇ ਕੋਈ ਘਾਟਾ ਤੇ ਨਹੀਂ ਪੈ ਰਿਹਾ ਜੱਗੂ ਜੀ ਮੱਖਣ ਕਦੇ ਵੀ ਘਾਟੇ ਦਾ ਸੌਦਾ ਨਹੀਂ ਕਰਦਾ ਮੱਖਣ ਦੇ ਕੰਮ ਚ ਹਮੇਸ਼ਾ ਵਾਧਾ ਹੀ ਰਹਿੰਦਾ ਤੂੰ ਇਸ ਤਰ੍ਹਾਂ ਕਰ ਆਪਣੇ ਸਾਰੇ ਬੰਦੇ ਕਾਲਜਾਂ ਦੇ ਵਿੱਚ ਫਲਾ ਦੇ ਠੀਕ ਹੈ ਬਸ ਮੱਖਣ ਦਾ ਹੀ ਨਾਂ ਚੱਲਣਾ ਚਾਹੀਦਾ ਮਾਲਕੋ ਮੈਂ ਤਾਂ ਪੂਰਾ ਜੋਰ ਲਗਾ ਰੱਖਿਆ ਅੱਧਾ ਪੰਜਾਬ ਨਸ਼ਿਆਂ ਦਾ ਆਦੀ ਬਣਾਤਾ ਹੈ ਜੀ ਮਾਲਕੋ ਮੱਖਣ ਆਪਣੇ ਮਿਸ਼ਨ ਨੂੰ ਪੂਰਾ ਕਰਨ ਦੇ ਲਈ ਅੱਜ ਕੱਲ੍ਹ ਦੀ ਮਢੀਰ ਨੂੰ ਇਸ ਚਿੱਟੇ ਦਾ ਮਰੀਦ ਬਣਾ ਦੇਵਾਂਗਾ ਜੱਗੂ ਜੀ ਮਾਲਕੋ ਅੱਜ ਕੋਈ ਗਾਹਕ ਆਇਆ ਕਿ ਨਹੀਂ ਹਾਂ ਮਾਲਕੋ ਬੁਲਾਵਾ ਬੁਲਾਓ ਉਸ ਨੂੰ ਉਹ ਬਬਲੂ ਉਹ ਭੇਜੋ ਬੰਦੇ ਨੂੰ ਆ ਬਈਆ ਅੰਦਰ ਲਿਆ ਪੈਸੇ ਪੂਰੇ ਹੈ ਲੈ ਫੜ ਧਿਆਨ ਨਾਲ ਚੱਲ ਤਿੱਤਰ ਹੋ ਹਾਂ ਤੈਨੂੰ ਕਿੰਨਾ ਮਾਲ ਚਾਹੀਦਾ ਹੋਏ ਲਿਆ ਪੈਸੇ ਲਿਆ ਧਿਆਨ ਨਾਲ ਵਰਤੀ ਚੱਲ ਤੂੰ ਵੀ ਚੱਲ ਹੁਣ ਦੇਖਿਆ ਜੱਗੂ ਮੱਖਣ ਦਾ ਕਮਾਲ ਤੇ ਮੱਖਣ ਤੇ ਲੱਛਮੀ ਮਿਹਰਬਾਨ ਓਏ ਗੱਲ ਸੁਣਨਾ ਮੇਰੀ ਹੁਣ ਤੱਕ ਜਿਵੇਂ ਚੱਲਦਾ ਰਿਹਾ ਪਰ ਹੁਣ ਬਿਨਾ ਪੈਸੇ ਮਾਲ ਨਹੀਂ ਮਿਲਣਾ ਆਈ ਗੱਲ ਸਮਝ ਨਾ ਬਾਈ ਏਦਾਂ ਨਾ ਕਰ ਬਾਈ ਅਸੀਂ ਤਾਂ ਮਰ ਜਾਂਗੇ ਬਾਈ ਓਏ ਤੁਸੀਂ ਮਰੋ ਜਾਂ ਜੀਓ ਇਸ ਤੋਂ ਮੈਨੂੰ ਕੋਈ ਮਤਲਬ ਨਹੀਂ ਤੇ ਬਿਨਾ ਪੈਸੇ ਤੋਂ ਕੋਈ ਯਾਰੀਆਂ ਨਹੀਂ ਹੁੰਦੀਆਂ ਬਾਈ ਦੋ ਚਾਰ ਦਿਨ ਤਾਂ ਲੰਘਾ ਦੇ ਯਾਰ ਦੇ ਦਾਂਗੇ ਤੇਰੇ ਪੈਸੇ ਕੋਈ ਦੋ ਚਾਰ ਦਿਨ ਨਹੀਂ ਉਧਾਰ ਬਿਲਕੁਲ ਬੰਦ ਪੈਸੇ ਦੋ ਤੇ ਮਾਲ ਲਓ ਏਦਾਂ ਨਾ ਕਰ ਯਾਰ ਅਸੀਂ ਤਾਂ ਯਾਰ ਹਾਂ ਬਾਈ ਓ ਯਾਰੀਆਂ ਨਹੀਂ ਮੰਨਦੇ ਮਹੀਨਾ ਹੋ ਗਿਆ ਓਏ ਤੁਹਾਨੂੰ ਪਤਾ ਵੀ ਹੈ ਕਿ ਉੱਪਰੋਂ ਮਾਲ ਲੈਣਾ ਕਿੰਨਾ ਔਖਾ ਹੈ ਓ ਬਿਨਾ ਪੈਸੇ ਕੋਈ ਮਾਲ ਨਹੀਂ ਦਿੰਦਾ ਜੇ ਮਾਲ ਚਾਹੀਦਾ ਹੈ ਤਾਂ ਪੈਸੇ ਦਿਓ ਬਾਈ ਰੱਖਦਾ ਤਾਂ ਸੁੱਖ ਦੀ ਮੋਟਰ ਤੇ ਹੈ ਜੇ ਕਹਿੰਦੇ ਤਾਂ ਆਪਾਂ ਹੁਣੀ ਚੱਲਦੇ ਹਾਂ ਬਕਵਾਸ ਬੰਦ ਕਰ ਓਏ ਆ ਫੜ ਮਾਲ ਤੇ ਡੰਡੀ ਹੋ ਜਾਓ ਜੇ ਕਿਸੇ ਨੇ ਵੇਖ ਲਿਆ ਨਾ ਤੇ ਪੰਗਾ ਪੈ ਜੂਗਾ ਆਈ ਗੱਲ ਸਮਝ ਚਲੋ ਬਾਈ ਮਿਲ ਗਿਆ ਮਾਲ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
वाहेगुरु जी का खालसा श्री वाहेगुरु जी की फतेह। और सिंह सब सब चढ़दियां कला चढ़दी कला जी किदा आने होए तुहाडे एक ही सुन रहा निहाल सिंह की होया तू सुख नु घर तो बाहर कढ दित्ता हां जदों तू ने कर छड्या ते ओ गलत संगत च पै गया की दसां यार ओ उदों ओ छोटा हुंदा सी ओनू कुछ नहीं सी पता कदे उस नु घर बुला के पुछया की पुछा ओनू मैं पता नहीं की करता होना ओए होर की कीता उने कुछ नहीं कई कुछ करता है शराब पींदा क्लबा च जांदा ते सब तो वड्डी गलती उने ए कीती है कि पिंड दे सब तो गंदे बंदे मक्खन नाल दे संबंध ने मक्खन नाल हां मक्खन नाल ओदे संबंध ने ओ मुंडे खुंडे ही क्लबा विच जांदे ने होर भला आपां बुड्ढे जावांगे ओ नाले अपना वेला ही कुछ होर सी करतार सिंह कदे कद मैं आपे सांभ लूं नाले कर गेड़ा मारे निहाल सिंह ठीक है चंगा सत श्री अकाल चंगा सत श्री अकाल पहले ललकार नाल तू डर गई दूजा ललकार नाल भी मैं डर गई ओ प्राजी पैक दे सुटो तीजा ललकार भी ताई निकला गया ओए साल्या दूजे ललकारे ते जाके तू गाना भूल जाना ते पैग ते पैग चढ़ी जांदा साला ओए तैनू शर्म नहीं आउंदी आ पराजी किसे ने साची आ गया गा किसने कीती शर्म ओसे फुकरम करम ऐसे करके कहने आ पहले ललकारे नाल मैं डर गई ओ रहन दे टगरे आया वड्डा चमकीला ना होवे दा चुप करो कंजरा ਇਹ ਵੀ ਵਿਚਾਰਾ ਸਾਡੇ ਵਾਂਗੂ ਘਰੋਂ ਕੱਢਿਆ ਵੱਡਾ ਚਮਕੀਲਾ ਗਾਉਂਦਾ ਫਿਰਦਾ ਬਿਲਕੁਲ ਤਾਈਆਂ ਤਾਂ ਐਡਾ ਡਰ ਕੇ ਗਾਉਂਦਾ ਪਰਾਜੇ ਇਹ ਕੋਈ ਗੱਲ ਨਹੀਂ ਹੈਗੀ ਸ਼ੈਂਟੀ ਨਹੀਂ ਡਰਦਾ ਡੁਰਦਾ ਹੈਗਾ ਕਿਸੇ ਤੋਂ ਸ਼ੈਂਟੀ ਭਾਜੀ ਇੱਕ ਤ੍ਰਿਪਤੀ ਦੇ ਨਾਂ ਤੇ ਸੁਣਾ ਛੱਡੋ ਪਰਾਜੀ ਤੁਸਾਂ ਤਾਂ ਤਬੀਅਤ ਖੁਸ਼ ਕਰ ਛੱਡੀ ਦੇਖੋ ਹੁਣ ਤੁਸੀਂ ਤ੍ਰਿਪਤੀ ਦੇ ਨਾਂ ਤੇ ਸੁਣੋ ਇਧਰ ਸੜਕਾਂ ਤੇ ਉਧਰ ਸੜਕਾਂ ਸਮਝ ਗਿਆ ਨਾ ਸਮਝ ਗਿਆ ਇਧਰ ਸੜਕਾਂ ਤੇ ਉਧਰ ਸੜਕਾਂ ਵਿੱਚ ਸੜਕਾਂ ਦੇ ਮੇਰੀ ਤ੍ਰਿਪਤੀ ਫਿੱਟੇ ਮੂੰਹ ਸਾਲਿਆ ਤੇਰੇ ਇਹ ਵੀ ਕੋਈ ਕਵਿਤਾ ਹੋਈ ਪਰਾਜੀ ਫਿੱਟੇ ਵਾਲੀ ਗੱਲ ਨਹੀਂ ਹੈਗੀ ਏਦਾਂ ਦੇ ਉਦਾਂ ਵਾਲੀ ਗੱਲ ਵੀ ਨਹੀਂ ਹੈਗੀ ਮੇਰੇ ਪਾਪਾ ਨੇ ਨਾ ਤਾਈਓ ਮੇਰਾ ਨਾਮ ਸ਼ੈਂਟੀ ਰੱਖਿਆ ਉਹ ਜਿੱਦਣ ਸੌ ਗੱਪੀ ਮਰੇ ਹੋਣੇ ਨਾ ਉਦੋਂ ਹੀ ਤੂੰ ਜੰਮਿਆ ਹੋਣਾ ਸ਼ੈਂਟੀ ਆ ਉਹ ਅੱਛਾ ਇੱਕ ਕੰਮ ਕਰ ਇਹਦੇ ਸਾਲੇ ਦੇ ਮੂੰਹ 'ਚ ਨਾ ਪਾਈ ਪਾ ਦੇ ਤੇ ਦੂਜਾ ਕੋਣ ਨਾ ਪਾ ਦੇ ਡਰਮ ਵਿੱਚ ਇਹ ਸਾਲਾ ਤਾਂ ਰੱਜੂ ਚੁੱਪ ਕਰੋ ਕੰਜਰੋ ਛੇਤੀ ਛੇਤੀ ਪੈਕ ਚੱਕੋ ਤੇ ਚੀਅਰਸ ਕਰੋ ਚਲੋ ਟਾਈਮ ਹੋ ਗਿਆ ਘਰ ਨੂੰ ਚੱਲੀਏ ਲੈ ਫਿਰ ਦੇਖੋ ਜੀ ਹੁਣ ਤੁਸਾਂ ਨੇ ਨਾ ਮੇਰੀ ਨਾ ਜਿਹੜੀ ਤ੍ਰਿਪਤੀ ਹੈ ਤ੍ਰਿਪਤ ਕਰ ਛੱਡੀ ਹੁਣ ਸ਼ੈਂਟੀ ਨਾ ਬਹੁਤ ਖੁਸ਼ ਹੈਗਾ ਉਹ ਸ਼ੈਂਟੀ ਚੱਲ ਆਪਣੇ ਘਰ ਨੂੰ ਮੇਰਾ ਘਰ ਕਿੱਥੇ ਹੈ ਮੈਂ ਤੇ ਭਰਾਵਾ ਤੁਹਾਡੇ ਨਾਲ ਹੀ ਹੈਗਾ ਚਲੋ ਤੁਹਾਡੇ ਕੋਲ ਹੀ ਰਾਤ ਗੁਜ਼ਾਰ ਛੱਡਾਂਗੇ ਠੀਕ ਹੈਗਾ ਆਜਾ ਫਿਰ ਆਜਾ ਚਲੋ ਭਰਾ ਚਲ ਆਜਾ ਓਏ ਲੱਲ ਕਰ ਚਲੋ ਵੀ ਚਲੋ ਡਰ ਗਈ ਉੱਠੋ ਸਾਲਾ ਓਏ ਮੇਰੀ ਤ੍ਰਿਪਤੀ ਆ ਗਈ ਓਏ ਮੇਰੀ ਤ੍ਰਿਪਤੀ ਉਹ ਤ੍ਰਿਪਤੀ ਦੀ ਭੂਆ ਆ ਗਈ ਸਾਲਾ ਭੂਆ ਓ ਸੁੱਖ ਦਾਤਨ ਤੇ ਲੈ ਜਾ ਸਾਲਾ ਭੂਆ ਆਈ ਹੈ ਤੋ ਸਾਲਾ ਓ ਬਚੋ ਆ ਗਿਆ ਭੂਆ ਜੀ ਆ ਗਿਆ ਆ ਗਿਆ ਸਤਿ ਸ਼੍ਰੀ ਅਕਾਲ ਭੂਆ ਜੀ ਸਤਿ ਸ਼੍ਰੀ ਅਕਾਲ ਕੋਟੇ ਕੋਟੇ ਦਿਨ ਚੜ੍ਹਿਆ ਕੀ ਕਰਦੇ ਸੀ ਬਸ ਦਾਤਣ ਕਰਨ ਲੱਗਿਆ ਵਾ ਸੀ ਭੂਆ ਜੀ ਓਹੋ ਸਾਰੀ ਰਾਤ ਪੜਦਾ ਰਿਹਾ ਮੇਰਾ ਪੁੱਤ ਤਾਈਓ ਲੇਟ ਉੱਠਿਆ ਕਿੰਨਾ ਸਿਆਣਾ ਮੇਰਾ ਪੁੱਤ ਆ ਕਿਆ ਮੈਨੂੰ ਫੜਾ ਭੂਆ ਜੀ ਤੁਸੀਂ ਬੈਠੋ ਵੇ ਤੂੰ ਵੀ ਇੱਥੇ ਹੀ ਆ ਹਾਂਜੀ ਭੂਆ ਜੀ ਪੈਰ ਹੀ ਪਹਿਨਾ ਹੈਗਾ ਜਿਉਂਦਾ ਰਹਿ ਜਵਾਨੀਆਂ ਵਾਣ ਤੁਹਾਡੀ ਦੋਸਤੀ ਸਦਾ ਹੀ ਬਣੀ ਰਹੇ ਚਾਹ ਪੀ ਲੈ ਸ਼ੈਂਟੀ ਚਾਹ ਪੀ ਲੋ ਪੁੱਤ ਹੁਣ ਤੁਸੀਂ ਓਏ ਤੁਸੀਂ ਜਾਓ ਅਸੀਂ ਆਪੇ ਚਾਹ ਪੀ ਲੈਣੀ ਤੁਸੀਂ ਖੇਚਲ ਨਾ ਕਰਿਆ ਕਰੋ ਚੰਗਾ ਮੈਂ ਜਾਣੀ ਆ ਤੁਹਾਡੇ ਲਈ ਨਾਸ਼ਤਾ ਲੈ ਕੇ ਆਉਣੀ ਹਾਂ ਨਾ ਨਾ ਭੂਆ ਜੀ ਆਪਾਂ ਨੇ ਹੋਸਟਲ ਦੀ ਕੰਟੀਨ 'ਚ ਜਾ ਕੇ ਨਾਸ਼ਤਾ ਕਰ ਲੈਣਾ ਤੂੰ ਮੇਰੀ ਨਾ ਮੰਨੀ ਸਦਾ ਆਪਣੀਆਂ ਚਲਾਈ ਓ ਸ਼ੈਂਟੀ ਭੂਆ ਜੀ ਸੁੱਖ ਠੀਕ ਕਹਿੰਦਾ ਹੈਗਾ ਅਸਾਂ ਟਾਈਮ ਚੁੱਕਣਾ ਹੈਗਾ ਕਾਲਜ ਜਾ ਕੇ ਕਿਹੜਾ ਟਾਈਮ ਚੁੱਕਣਾ ਹੈ ਮੇਰਾ ਮਤਲਬ ਅਸਾਂ ਪੀਰੀਅਡ ਲਾਣਾ ਹੈਗਾ ਪੜ੍ਹਾਈ ਕਰਨੀ ਹੈਗੀ ਹੈ ਹਾਂ ਭੂਆ ਜੀ ਤੁਸੀਂ ਜਾਓ ਹੁਣ ਅਸੀਂ ਲੇਟ ਹੋਈ ਜਾਂਦੇ ਆ ਅਸੀਂ ਤਿਆਰ ਵੀ ਹੋਣਾ ਠੀਕ ਹੈ ਮੈਂ ਜਾਣੀ ਆ ਚਾਹ ਪੀ ਲਿਓ ਮੈਨੂੰ ਘਰ ਕੰਮ ਬਥੇਰਾ ਪਿਆ ਹੈ ਹਾਂ ਉਹ ਨਾ ਮਾਰਿਆ ਕੰਮ ਟਾਈਮ
ਸਾਲਿਆ ਕੁੱਤੀ ਤੈਨੂੰ ਪੁੱਛਦੀ ਨੀ, ਆਇਆ ਵੱਡਾ ਟਾਈਮ ਚੱਕਣਾ, ਦਵਾਂ ਪਤਾ ਤੈਨੂੰ। ਸੋਕਾ ਭਾਵੇਂ ਜੋ ਮਰਜ਼ੀ ਕਰ ਲਾ, ਪਰ ਅਸਾਂ ਨੇ ਤ੍ਰਿਪਤੀ ਅਸਾਂ ਦੇ ਨਾਂ ਲੈ ਗਏ ਆ, ਠੀਕ ਹੈ ਨਾ। ਚੱਲ ਹੁਣ ਐਵੇਂ ਨੀ ਨਾਰਾਜ਼ ਹੋਈਦਾ, ਚੱਲ ਕਾਲਾ ਚੱਲੀਏ, ਜੋ ਮਰਜ਼ੀ ਕਰ ਲੈ। ਜ਼ਿੰਦਗੀ ਹੈ ਜ਼ਿੰਦਗੀ। ਉਹ ਜ਼ਿੰਦਗੀ ਨਹੀਂ, ਇਹ ਮੌਤ ਹੈ। ਮੌਤ ਨਹੀਂ, ਇਹ ਮੇਰੇ ਲਈ ਜ਼ਿੰਦਗੀ ਹੈ ਤੇ ਤੇਰੇ ਲਈ ਇਹ ਮੌਤ ਹੈ। ਮਤੀ ਨਾਲ ਦੁਸ਼ਮਣੀ ਮਤਲਬ ਮੌਤ। ਚੱਲ ਸ਼ੇਰਾ ਕਿਤੇ ਤੂਫਾਨ ਆਇਆ ਜਾਂ ਫਿਰ ਕਿਸੇ ਸ਼ਹਿਰ ਨੂੰ ਅੱਗ ਲੱਗ ਗਈ। ਉਹ ਨਹੀਂ ਮਾਲਕੋ, ਉਸ ਤੋਂ ਹੀ ਬੁਰਾ ਹੋ ਗਿਆ। ਕੀ ਬਕਵਾਸ ਕਰ ਰਿਹਾ, ਕੁਝ ਪਕੇਗਾ ਕਿ ਬੁਝਾਰ ਤਾਂ ਹੀ ਪਾਈ ਜਾਏਗਾ। ਮਾਲਕੋ ਮੈਂ ਬਕਵਾਸ ਨਹੀਂ ਕਰ ਰਿਹਾ, ਉਹ ਆਪਣਾ ਮੁੰਡਾ ਸੀ ਨਾ ਕਾਲਜ ਦੀ ਮਤੀ ਮਤੀ, ਉਹ ਫੜਿਆ ਗਿਆ। ਮੈਂ ਆਪਣੀ ਅੱਖੀ ਦੇਖਿਆ, ਪੁਲਿਸ ਥਾਣੇ 'ਚ ਬੰਦ ਹੈ। ਮਤੀ ਫੜਿਆ ਗਿਆ, ਕੌਣ ਹੋ ਸਕਦਾ ਜਿਸ ਨੇ ਮਤੀ ਨੂੰ ਫੜਾਇਆ? ਮਾਲਕੋ ਮੈਨੂੰ ਲੱਗਦਾ ਕਾਲਜ 'ਚ ਕਿਸੇ ਮੁੰਡੇ ਨੇ ਨਾ ਪੁਲਿਸ ਨੂੰ ਪੱਕੀ ਖਬਰ ਦਿੱਤੀ ਹੈ। ਜੱਗੂ ਜੀ ਮਾਲਕੋ, ਪਤਾ ਕਰ ਕੌਣ ਇਹੋ ਜਿਹਾ ਸ਼ਖਸ ਹੈ ਕਿ ਜਿਸ ਨੇ ਮੱਖਣ ਸਿੰਘ ਦੇ ਨਾਲ ਟੱਕਰ ਲੈਣ ਦੀ ਜ਼ਰੂਰਤ ਕੀਤੀ ਆ। ਜੋ ਹੁਕਮ ਮਾਲਕੋ। ਅੱਜ ਪਹਿਲੀ ਵਾਰ ਮੱਖਣ ਸਿੰਘ ਦੇ ਗਿਰੇਬਾਨ ਨੂੰ ਕਿਸੇ ਨੇ ਹੱਥ ਪਾਉਣ ਦੀ ਜ਼ਰੂਰਤ ਕੀਤੀ। ਯਾਰ ਸ਼ੈਂਟੀ, ਮੈਨੂੰ ਗੱਲ ਹੀ ਸਮਝ ਆਈ ਕਿ ਮੱਦੀ ਜਿਹਾ ਮੁੰਡਾ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਗਰਕ ਹੋ ਗਿਆ ਤੇ ਇੱਕ ਬਹੁਤ ਵੱਡਾ ਕ੍ਰਿਮੀਨਲ ਬਣ ਗਿਆ। ਮੈਨੂੰ ਤਾਂ ਲੱਗਦਾ ਹੈ ਉਹ ਬਹੁਤ ਵੱਡਾ ਸ਼ਾਤਿਰ ਅਪਰਾਧੀ ਸੀ। ਯਾਰ ਇੱਕ ਗੱਲ ਹੋਰ ਨਹੀਂ ਸਮਝ ਆਈ ਮੈਨੂੰ ਕਿ ਜੱਗੂ ਤਾਂ ਮੱਖਣ ਸਿੰਘ ਦੀ ਸੱਜੀ ਬਾਹ ਕਹਾਉਂਦਾ, ਫਿਰ ਉਹ ਮੱਦੀ ਨਾਲ ਰਲ ਕੇ ਮੈਨੂੰ ਮਾਰਨਾ ਕਿਉਂ ਚਾਹੁੰਦਾ?
ਕਿਤੇ ਨਾ ਕਿਤੇ ਕੋਈ ਨਾ ਕੋਈ ਟਾਂਕਾ ਮੱਖਣ ਦਾ ਵੀ ਭੜਿਆ ਲੱਗਦਾ ਵਿੱਚ। ਬਿਲਕੁਲ 100% ਸੱਚ ਬਿਆਨ ਕੀਤਾ ਰਾਜਾ ਭਾਜੀ। ਭਲਾ ਮੈਨੂੰ ਇਹ ਦੱਸੋ, ਅੱਜ ਕੱਲ ਦੇ ਜ਼ਮਾਨੇ ਵਿੱਚ ਕੋਈ ਖਾਮ ਖਾ ਕਿਸੇ ਨਾਲ ਯਾਰੀ ਥੋੜਾ ਲਾਊਗਾ? ਸਹੀ ਗੱਲ। ਦੋ ਜਵਾਬ ਉਹੀ ਤਾਂ, ਦੱਸੋ ਮੈਨੂੰ ਯਾਰ ਬਾਈ। ਮੈਨੂੰ ਤਾਂ ਲੱਗਦਾ ਆਪਾਂ ਖਾਮ ਖਾ ਚ ਦੁਸ਼ਮਣੀ ਮੁੱਲ ਲੈ ਲਈ ਯਾਰ। ਯਾਰ ਮੱਖਣ ਸਿੰਘ ਮੈਨੂੰ ਮਾਰਨਾ ਕਿਉਂ ਚਾਹੁੰਦਾ? ਕਾਰਨ ਕੀ ਹੈ? ਮੇਰੀ ਕਿਹੜੇ ਮੱਖਣ ਸਿੰਘ ਨਾਲ ਕੋਈ ਦੁਸ਼ਮਣੀ ਹੈ? ਪਰ ਸੁਖ, ਮੱਖਣ ਸਿੰਘ ਕੰਮ ਕੀ ਕਰਦਾ? ਉਹ 2-3 ਕਿੱਲੇ ਜ਼ਮੀਨ ਦੇ ਸੀ, ਵੇਚ ਕੇ ਉਹਨੂੰ ਭੱਠਾ ਲੈ ਲਿਆ, ਹੋਰ ਕੀ। ਬਾਈ ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ ਹੈ। ਓ ਭਰਾ ਜੀ, ਦਾਲ ਚ ਕਾਲਾ ਨਹੀਂ, ਦਾਲ ਸਾਰੀ ਕਾਲੀ ਹੈਗੀ ਹੈ। ਕਾਲਜ ਵਿੱਚ ਮਤੀ ਦਾ ਸਾਡੇ ਨਾਲ ਪੜਨਾ, ਡਰੱਗ ਸਪਲਾਈ ਕਰਨਾ ਤੇ ਬਾਅਦ ਵਿੱਚ ਸਾਨੂੰ ਇਹ ਪਤਾ ਲੱਗਣਾ ਕਿ ਉਹ ਇੰਨਾ ਵੱਡਾ ਕ੍ਰਿਮੀਨਲ ਸੀ। ਮੈਨੂੰ ਤਾਂ ਇਹ ਸਾਰੀਆਂ ਗੱਲਾਂ ਨਾ ਕਿਸੇ ਤੂਫਾਨ ਦੇ ਆਉਣ ਦਾ ਸੰਕੇਤ ਦੇ ਰਹੀਆਂ ਨੇ। ਬਿਲਕੁਲ ਰਿਦਮ, ਤੂੰ ਬਿਲਕੁਲ ਸੱਚ ਬਿਆਨ ਕੀਤਾ ਹੈ, ਬਹੁਤ ਵੱਡਾ ਤੂਫਾਨ ਆਉਣ ਵਾਲਾ ਹੈ, ਬਹੁਤ ਵੱਡਾ। ਪਰ ਹੁਣ ਕਰਨਾ ਕੀ ਹੈ ਦੱਸੋ? ਹਾਂ, ਉਹ ਕਰਨਾ ਕੀ ਹੈ? ਇਮਤਿਹਾਨ ਸਿਰ ਤੇ ਹੈ, ਸਾਰੇ ਆਪਣੀ ਸਟੱਡੀ ਵੱਲ ਧਿਆਨ ਦਿਓ। ਸੁੱਖ ਭਾਜੀ ਚੱਲੀਏ ਫਿਰ ਮੋਟਰ ਤੇ, ਥੋੜਾ ਧਿਆਨ ਦੇ ਛੱਡਾਂਗੇ ਪੜਾਈ ਵੱਲ। ਓ ਤੂੰ ਨਾ ਬਾਜ ਆਈ ਪਤੰਦਰਾ, ਜਾਇਓ ਮੋਟਰ ਤੇ, ਮਾਈਂਡ ਫਰੈਸ਼ ਹੋ ਜਾਊਗਾ, ਹੋਰ ਕੀ ਹੈ। ਰਾਵੀ 1 ਕਰੋੜ ਰੁਪਏ ਦੀ ਗੱਲ ਕੀਤੀ ਆ, ਅਸਾਂ ਦੀ ਤ੍ਰਿਪਤੀ ਨਾਲ ਤੁਸਾਂ ਖੁਸ਼ ਕਰ ਛੱਡੀ ਆ। ਓ ਸ਼ੈਂ, ਦੇਖੋ ਭਰਾ ਜੀ ਤ੍ਰਿਪਤੀ ਖੁਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸਿੰਘ ਸਾਹਿਬ, ਚੜ੍ਹਦੀਆਂ ਕਲਾ ਵੀਰ ਜੀ? ਬਸ ਚੜ੍ਹਦੀ ਕਲਾ ਵੀਰ ਜੀ, ਹੋਰ ਤੁਸੀਂ ਸੁਣਾਓ? ਕਿਰਪਾ ਵਾਹਿਗੁਰੂ ਦੀ। ਬੈਠੋ ਜੀ। ਸਰਬਜੀਤ ਚਾਹ ਲਿਆ? ਨਿਹਾਲ ਵੀਰ ਜੀ ਆਏ ਨੇ। ਵੀਰ ਜੀ ਵਿਦੇਸ਼ਾਂ ਵਿੱਚ ਜਾ ਕੇ ਤਾਂ ਚਾਹ ਵੀ ਨਸੀਬ ਨਹੀਂ ਹੁੰਦੀ। ਕਿਉਂ ਵੀਰਾ, ਉੱਥੇ ਚਾਹ ਨਹੀਂ ਸੀ ਮਿਲਦੀ? ਮਿਲਦੀ ਹੈ ਪਰ ਨਾ ਬਰਾਬਰ, ਬਸ ਕੌਫੀ ਚੱਲਦੀ ਹੈ। ਯਾਰ ਕਰਤਾਰ ਸਿਆਂ, ਮੈਂ ਸੁਣਿਆ ਵਿਦੇਸ਼ਾਂ ਦੇ ਲੋਕਾਂ ਦੇ ਅਸੂਲ ਬੜੇ ਪੱਕੇ ਹੁੰਦੇ ਨੇ, ਤੇ ਤੈਨੂੰ ਕੋਈ ਇਹੋ ਜਿਹੇ ਲੋਕ ਮਿਲੇ? ਬੁਰਾ ਜੋ ਦੇਖਣ ਮੈਂ ਚਲਾ, ਬੁਰਾ ਨਾ ਮਿਲਿਆ ਕੋਈ, ਜੋ ਦਿਲ ਖੋਜੈ ਆਪਣੇ, ਮੁਝਸੇ ਬੁਰਾ ਨਾ ਕੋਈ। ਯਾਰ ਕਰਤਾਰ ਸਿਆਂ, ਪਤਾ ਨਹੀਂ ਵਾਹਿਗੁਰੂ ਜੀ ਦੀ ਸੇਵਾ ਵਿੱਚ ਕੀ ਕਮੀ ਰਹਿ ਗਈ ਮੈਥੋਂ, ਮੇਰਾ ਤਾਂ ਸਾਰਾ ਘਰ ਬਾਰ ਹੀ ਬਰਬਾਦ ਹੋ ਗਿਆ। ਮੇਰਾ ਤਾਂ ਇੱਕੋ ਇੱਕ ਪੁੱਤਰ ਸੀ ਤੇ ਉਹ ਵੀ ਗਲਤ ਰਾਹੇ ਚੱਲ ਪਿਆ। ਇਹ ਤੇਰੀ ਸੋਚ ਤੇ ਤੇਰਾ ਡਰ ਹੈ, ਮੇਰਾ ਦਿਲ ਕਹਿੰਦਾ ਆਪਣਾ ਸੁੱਖ ਸਮਝਦਾਰ ਹੈ। ਹਾਲੇ ਤਾਂ ਉਹ ਜਵਾਨੀ ਦੀ ਦਹਿਲੀਜ਼ ਟੱਪਿਆ, ਜਦੋਂ ਜ਼ਿੰਮੇਵਾਰੀ ਪਵੇਗੀ ਆਪੇ ਸਮਝ ਜਾਊ। ਪਰ ਯਾਰਾ ਪਤਾ ਨਹੀਂ ਕਿਉਂ ਅੱਜ ਕੱਲ੍ਹ ਦੇ ਮਾਹੌਲ ਤੋਂ ਡਰ ਜਿਹਾ ਲੱਗਦਾ ਰਹਿੰਦਾ। ਬਹੁਤਾ ਸੋਚਿਆ ਨਾ ਕਰੋ ਸਿੰਘ ਸਾਹਿਬ, ਸੋਚਣ ਨਾਲ ਤਾਂ ਮੁਸ਼ਕਲਾਂ ਵੱਧਦੀਆਂ ਨੇ। ਖੈਰ ਛੱਡੋ ਇਹਨਾਂ ਗੱਲਾਂ ਨੂੰ, ਵਾਹਿਗੁਰੂ ਜੀ ਦੀ ਨਿਗਾਹ ਸਵੱਲੀ ਰਹੇ। ਸਤਿ ਸ਼੍ਰੀ ਅਕਾਲ ਵੀਰ ਜੀ। ਆਓ ਭੈਣ ਜੀ, ਸਤਿ ਸ਼੍ਰੀ ਅਕਾਲ। ਭੈਣ ਜੀ ਕਿੱਦਾਂ, ਚੜ੍ਹਦੀਆਂ ਗੱਲਾਂ ਜੀ? ਬਸ ਵੀਰ ਜੀ, ਸਭ ਵਾਹਿਗੁਰੂ ਦੀ ਕਿਰਪਾ ਹੈ। ਕਿਰਪਾ ਹੀ ਚਾਹੀਦੀ ਹੈ ਵਾਹਿਗੁਰੂ ਜੀ ਦੀ। ਵੀਰ ਜੀ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ। ਹਾਂ ਹਾਂ ਭੈਣ ਜੀ, ਦੱਸੋ ਕੀ ਗੱਲ ਕਰਨਾ ਚਾਹੁੰਦੇ ਹੋ ਤੁਸੀਂ ਮੇਰੇ ਨਾਲ? ਜੀ ਅਸੀਂ ਦੋਵਾਂ ਨੇ ਫੈਸਲਾ ਕੀਤਾ ਕਿ ਰਾਵੀ ਦੇ ਪਾਪਾ ਤੇ ਤੁਹਾਡੀ ਦੋਸਤੀ ਨੂੰ ਰਿਸ਼ਤੇਦਾਰੀ 'ਚ ਬਦਲ ਦਈਏ। ਭੈਣ ਜੀ ਮੈਂ ਤੁਹਾਡੇ ਜਜ਼ਬਾਤਾਂ ਦੀ ਬਹੁਤ ਜ਼ਿਆਦਾ ਕਦਰ ਕਰਦਾ, ਪਰ ਮੇਰਾ ਪੁੱਤਰ ਮਹਾਂ ਨਲਾਇਕ ਤੇ ਨਿਕੰਮਾ, ਜਿਹੜਾ ਪੁੱਤ ਆਪਣੇ ਪਿਓ ਦੇ ਜਜ਼ਬਾਤਾਂ ਦੀ ਕਦਰ ਨਹੀਂ ਕਰਦਾ, ਉਹ ਤੁਹਾਡੀ ਰਾਣੀ ਧੀ ਨੂੰ ਕਿਵੇਂ ਖੁਸ਼ ਰੱਖ ਸਕਦਾ ਭਲਾ? ਤੂੰ ਫਿਕਰ ਨਾ ਕਰ ਨਿਹਾਲ ਸਿਆਂ, ਅਸੀਂ ਤੇਰੇ ਨਾਲ ਹਾਂ। ਵੀਰ ਜੀ ਤੁਸੀਂ ਸੁੱਖ ਦੀ ਫਿਕਰ ਨਾ ਕਰੋ, ਰਾਵੀ ਦੱਸਦੀ ਸੀ ਕਿ ਪੂਰਾ ਕਾਲਜ ਦਾ ਸਿਫਤਾਂ ਕਰਦਾ ਨਹੀਂ ਥੱਕਦਾ ਉਹਦੀਆਂ। ਹਾਂ ਹਾਂ ਭੈਣ ਜੀ, ਸਿਫਤਾਂ ਕਿਉਂ ਨਾ ਹੋਣ ਉਹਦੀਆਂ, ਸਾਰਾ ਦਿਨ ਸਾਰੀ ਰਾਤ ਨਲਾਇਕਾਂ ਦੀ ਮੰਡਲੀ ਨਾਲ ਜੋ ਘੁੰਮਦਾ ਰਹਿੰਦਾ, ਸਿਫਤਾਂ ਤਾਂ ਆਪੇ ਹੋਣੀਆਂ ਉਹਦੀਆਂ। ਕਿਹੜੇ ਬਦਮਾਸ਼ਾਂ ਨਾਲ? ਆਪਣੇ ਪਿੰਡ ਦਾ ਬਲੈਕੀਆ ਮੱਖਣ ਸਿੰਘ, ਹੋਰ ਕਿਹੜਾ। ਉਹ ਮੰਨਿਆ ਕਿ ਮੱਖਣ ਸਿੰਘ ਗਲਤ ਆਦਮੀ ਹੈ, ਪਰ ਤੁਸੀਂ ਕਿਵੇਂ ਕਹਿੰਦੇ ਹੋ ਕਿ ਸੁੱਖ ਵੀ ਆਪਣਾ ਗਲਤ ਹੋਵੇਗਾ? ਵੀਰ ਜੀ ਤੁਸੀਂ ਸੁੱਖ ਦੀ ਬਿਲਕੁਲ ਫਿਕਰ ਨਾ ਕਰੋ, ਬਸ ਤੁਸੀਂ ਤਾਂ ਇਸ ਰਿਸ਼ਤੇ ਲਈ ਹਾਂ ਕਰ ਦਿਓ, ਬਾਕੀ ਸੁੱਖ ਨੂੰ ਅਸੀਂ ਆਪੇ ਸਹੀ ਰਾਹ ਤੇ ਲਿਆਵਾਂਗੇ। ਭੈਣ ਜੀ ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਦੇ ਪਏ? ਨਿਹਾਲ ਸਿੰਘ ਨਾ ਨਹੀਂ ਕਰਨੀ। ਠੀਕ ਹੈ ਭੈਣ ਜੀ, ਜਿਵੇਂ ਤੁਸੀਂ ਕਹਿੰਦੇ ਹੋ, ਬਾਕੀ ਵਾਹਿਗੁਰੂ ਜੀ ਕਿਰਪਾ ਕਰਨ। ਤੇ ਚਲੋ ਵੀਰ ਜੀ ਫਿਰ ਬੱਚਿਆਂ ਦੀ ਮੰਗਣੀ ਦੀ ਤਿਆਰੀ ਕਰੀਏ। ਠੀਕ ਹੈ ਭੈਣ ਜੀ, ਤੁਸੀਂ ਤਿਆਰੀ ਸ਼ੁਰੂ ਕਰੋ। ਮੈਂ
ਅੱਡੇ ਤੇ ਇਹ ਕਿਹੜਾ ਬਦਮਾਸ਼ ਲਿਆ ਰਿਹਾ ਜੱਗੂ? ਮੱਖਣ ਤੋਂ ਵੱਡਾ ਨਾ ਤਾਂ ਕੋਈ ਬਦਮਾਸ਼ ਹੈ ਤੇ ਨਾ ਹੀ ਕਿਸੇ ਮਾਂ ਨੇ ਅੱਜ ਤੱਕ ਜੰਮਿਆ ਹੈ। ਇਹ ਤਾਂ ਤੁਹਾਡੀ ਗੱਲ 100% ਸਹੀ ਹੈ ਮਾਲਕੋ। ਸਲਾਮ ਜਨਾਬ। ਸਲਾਮ। ਤੁਸੀਂ ਯਾਦ ਕੀਤਾ ਤੇ ਬਿੱਲਾ ਹਾਜ਼ਰ ਹੈ। ਤੇ ਤੇਰਾ ਨਾਂ ਹੈ ਬਿੱਲਾ, ਤੂੰ ਸਾਡੇ ਲਈ ਕੀ ਕਰ ਸਕਦਾ? ਕੀ ਕਰਵਾਉਣਾ? ਕੁੜੀ ਚੁਕਵਾਉਣੀ ਹੈ, ਰੇਪ ਕਰਵਾਉਣਾ, ਬੰਦਾ ਮਰਵਾਉਣਾ ਜਾਂ ਡਰੱਗ ਸਪਲਾਈ ਕਰਵਾਉਣੀ ਹੈ? ਇਹ ਜਿਹੜੀ ਗੱਲ ਤੂੰ ਕੀਤੀ ਹੈ ਨਾ, ਇਹ ਮੱਖਣ ਦੇ ਕੰਮ ਦੀ ਹੈ। ਤੂੰ ਪ੍ਰੂਵ ਕਿਵੇਂ ਕਰੇਗਾ? ਕੰਮ ਦੱਸੋ, ਇੱਕ ਰਾਤ ਦਾ ਟਾਈਮ ਦੇ ਦਿਓ, ਦੂਜੇ ਦਿਨ ਆਪ ਹੀ ਅਖਬਾਰ 'ਚ ਪੜ੍ਹ ਲਿਓ। ਅੱਛਾ, ਤੇ ਤੇਰੇ ਕੰਮ ਕਰਨ ਦੀ ਖਬਰ ਅਖਬਾਰ 'ਚ ਛਪਦੀ ਹੈ? ਇਹ ਦੱਸੋ ਕੰਮ ਕੀ ਹੈ? ਬਸ ਇੱਕ ਛੋਟਾ ਜਿਹਾ ਕੰਮ ਹੈ। ਇੱਕ ਚੁਕੰਦਰ ਦੇ ਪਰ ਨਿਕਲ ਆਏ ਨੇ, ਉਹ ਕੱਟਣੇ ਨੇ। ਜਿਹਨੂੰ ਠੋਕਣਾ ਉਹ ਮਿਲੇਗਾ ਕਿੱਥੇ? ਇਹ ਮੇਰਾ ਸ਼ੇਰ ਤੈਨੂੰ ਦੱਸੇਗਾ ਕਿ ਉਹ ਚੁਕੰਦਰ ਕਿੱਥੇ ਹੈ। ਅੱਜ ਰਾਤ ਨੂੰ ਉਸਦਾ ਕੰਮ ਤਮਾਮ ਕਰ ਦੇ। ਤੁਸੀਂ ਬੇਫਿਕਰ ਰਹੋ। ਇੱਕ ਗੱਲ ਹੋਰ, ਇਸ ਕੰਮ 'ਚ ਮੱਖਣ ਦਾ ਨਾਮ ਨਹੀਂ ਆਉਣਾ ਚਾਹੀਦਾ। ਨਾਮ ਬਿੱਲੇ ਦਾ ਹੀ ਆਏਗਾ। ਓ ਯਾਰ ਰਾਜੇ, ਹਾਂ ਬਈ, ਇੱਕ ਗੱਲ ਤਾਂ ਪੱਕੀ ਆ। ਕਿਹੜੀ? ਓ ਬਾਈ, ਅੱਜ ਸਵਾਦ ਹੀ ਆ ਗਿਆ ਬਾਈ ਸੁੱਖ। ਹਾਂ, ਜਿਵੇਂ ਵੀ ਇਹ ਚੀਜ਼ ਬਣਾਈ ਹੈ ਬਾਈ, ਜੁਗ ਜੁਗ ਜੀਵੇ ਬੰਦਾ, ਜੁਗ ਜੁਗ ਜੀਵੇ। ਓਏ ਰਹਿਣ ਦੇ ਉਸ ਸਾਲਿਆ, ਦੋ ਪੈਗ ਪੀ ਕੇ ਸਾਲੇ ਟੈਟ ਹੋ ਜਾਂਦੇ। ਉਹ ਨਾਲੇ ਸਾਲਿਆ, ਅੱਜ ਬੜੀਆਂ ਗੱਲਾਂ ਆਉਂਦੀਆਂ ਤੈਨੂੰ। ਕੀ ਗੱਲ? ਉਂਜ ਸਾਲਿਆ, ਕਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਤੇ ਤੋਂ। ਇੱਕ ਮਿੰਟ, ਬੜੀ ਗੋੜੀ ਹੋਏ ਬਾਈ, ਮੇਰਾ ਤਾਂ ਕੰਮ ਹੋ ਗਿਆ ਟੈਟ ਬਾਈ, ਮੈਂ ਤਾਂ ਲੱਗਿਆ ਸੌਣ। ਉਹ ਸਾਲੇ, ਆਪਣੇ ਘਰ ਜਾ ਕੇ ਸੌ। ਨਹੀਂ ਭਰਾ, ਮੈਂ ਇੱਥੇ ਬਹਿਣਾ। ਚੱਲ ਫਿਰ, ਮੈਨੂੰ ਪੈਗ ਲਾਣਾ ਦੇ ਯਾਰ ਪਹਿਲਾਂ। ਉਹ ਛੇਤੀ ਲਾ ਯਾਰ।
ਲੈ ਬਈ ਤੂੰ ਰੇ ਮਾਰ ਮੌਜਾ, ਮੈਂ ਤੇ ਚੱਲਿਆ ਛੱਤ ਤੇ ਹੁਣ, ਠੀਕ ਹੈ ਬਈ ਤੂੰ ਜਾ। ਓਕੇ ਨਾਲੇ ਚੱਲ ਕੇ ਸੋਨੇ ਆ, ਨਾਲੇ ਠੰਡੀ ਠੰਡੀ ਹਵਾ ਲੈਨੇ ਆ। ਸੋ ਜਾ ਤੇ ਗੁੱਡ ਨਾਈਟ। ਲੱਕੀ ਗੱਡੀ ਰੋਕ ਬਈ। ਚਲੋ ਏ ਸ਼ਿਕਾਰ ਹੱਥੋਂ ਜਾ ਨਹੀਂ ਦੇਣਾ, ਸਾਲੇ ਨੂੰ ਪਤਾ ਤਾਂ ਚੱਲੇ ਕਿ ਮੱਖਣ ਨਾਲ ਦੁਸ਼ਮਣੀ ਲੈਣ ਦਾ ਮਤਲਬ ਮੌਤ ਨੂੰ ਸੱਦਾ। ਤੂੰ ਬਾਈ ਬੰਦਾ ਤੇ ਦੱਸ ਕਿੱਥੇ ਹੈ, ਕਰ ਦਿੰਦੇ ਆ ਉਹਦਾ ਹੁਣੇ ਕੰਮ। ਦੱਸ ਬਾਈ ਸਾਲੇ ਦਾ ਹੁਣੇ ਟੇਡੋ ਦੱਸ ਦਿੰਦੇ ਆ। ਅੰਦਰ ਸੁੱਤਾ ਪਿਆ ਹੋਊ, ਇਸ ਤੋਂ ਪਹਿਲਾਂ ਕਿ ਸਾਲੇ ਨੂੰ ਪਤਾ ਚੱਲੇ ਕਰਦੇ ਆ ਸਾਲੇ ਦਾ ਘੁੱਗਾ ਚਿੱਤ। ਸਾਲੇ ਨੂੰ ਫਿਰ ਦੇਖ ਲਾਂਗੇ, ਚਲੋ। ਸਾਲਾ ਚੂਹਾ ਖੁੱਡ ਚ ਵੜ ਗਿਆ। ਲਓ ਜਨਾਬ ਉਹ ਆ ਵੀ ਸ਼ੇਰਿਆ, ਦੁੱਧ ਚ ਪੱਤੀ ਪਾ ਕੇ ਲਿਆ ਯਾਰ, ਵਧੀਆ ਜੀ ਚਾਹ ਬਣਾ ਕੇ ਲਿਆ, ਸਰੀਰ ਟੁੱਟੀ ਜਾਂਦਾ। ਹੁਣੇ ਲਓ ਜਨਾਬ, ਤੇ ਸਰੀਰ ਤਾਂ ਆਪਾਂ ਟੁੱਟਣ ਨਹੀਂ ਦੇਣਾ, ਤੇ ਨਾਲੇ ਅੱਜ ਤਾਂ ਆਪਣੇ ਕੋਲ ਕੰਮ ਹੀ ਬੜੇ ਆ ਜਨਾਬ। ਬਾਹਲਾ ਬੰਦਾ ਹੀਰਾ ਹੈ ਜੀ, ਪਤਾ ਮੈਨੂੰ, ਸੇਵਾ ਕਰਦਾ ਜੀ, ਬਹੁਤ ਵਧੀਆ, ਨਾਈਸ ਬੰਦਾ। ਡਾਕਟਰ ਸਾਹਿਬ, ਇੰਸਪੈਕਟਰ ਸਾਹਿਬ, ਇੰਸਪੈਕਟਰ ਸਾਹਿਬ। ਉਹ ਕੀ ਹੋ ਗਿਆ, ਉਹ ਕੀ ਗੱਲ ਹੋ ਗਈ ਕਾਕਾ, ਬੈਠ। ਬੜਾ ਸਾਹੋ ਸਾਹੀ ਹੋਇਆ, ਕੀ ਗੱਲ ਹੋ ਗਈ ਹੈ? ਮੈਂ ਐਫ ਆਈ ਆਰ ਲਿਖਵਾਉਣ ਆਇਆ, ਮੇਰੇ ਦੋਸਤ ਦਾ ਕਤਲ ਹੋ ਗਿਆ ਸਰ। ਉਹ ਕਤਲ ਕਿਹਨੇ ਕੀਤਾ? ਕਤਲ ਮੱਖਣ ਦੇ ਬੰਦਿਆਂ ਨੇ। ਉਹ ਤੂੰ ਮੱਖਣ ਨੂੰ ਜਾਣਦਾ ਤੇ ਕੀ ਨਾਂ ਹੈ ਤੇਰਾ? ਸਰ ਮੇਰਾ ਨਾਂ ਸੁੱਖ ਹੈ, ਤੇ ਮੇਰੇ ਦੋਸਤ ਦਾ ਕਤਲ ਮੱਖਣ ਦੇ ਬੰਦਿਆਂ ਨੇ ਕੀਤਾ। ਨਾਲੇ ਸਰ ਇਹ ਕਤਲ ਹੁੰਦਿਆਂ ਮੈਂ ਆਪਣੀ ਅੱਖੀਂ ਦੇਖਿਆ, ਹੁਣ ਸਰ ਮੇਰੀ ਜਾਨ ਵੀ ਖਤਰਾ ਹੈ, ਪਲੀਜ਼ ਕੁਛ ਕਰੋ ਸਰ। ਸੁੱਖ ਤੇ ਤੇਰਾ ਨਾਂ ਸੁੱਖ ਹੈ ਥਾਣੇਦਾਰ ਸਾਹਿਬ? ਇਹ ਉਹੀ ਸੁੱਖ ਹੈ ਜਨਾਬ, ਇਹ ਉਹੀ ਓਹੀ ਸੁੱਖ ਹੈ। ਫੜ ਲਓ ਇਹਨੂੰ ਤੇ ਸਿੱਟੋ ਅੰਦਰ। ਛੱਡ ਦਿਓ ਮੈਨੂੰ, ਮੈਨੂੰ ਕਿਉਂ ਫੜਿਆ, ਨਾਲੇ ਮੇਰਾ ਕਸੂਰ ਕੀ ਹੈ? ਉਹ ਕਾਕਾ ਪਹਿਲਾਂ ਥੋੜੀ ਖਤਰੇ ਤਾਂ ਕਰਵਾ ਲੈ, ਫਿਰ ਤੇਰਾ ਕਸੂਰ ਵੀ ਦੱਸ ਦਿਆਂਗੇ। ਚੱਲ ਅੰਦਰ। ਇਹ ਤੁਸੀਂ ਠੀਕ ਨਹੀਂ ਕਰ ਰਹੇ ਇੰਸਪੈਕਟਰ ਸਾਹਿਬ, ਤੁਸੀਂ ਵੀ ਮੱਖਣ ਨਾਲ ਮਿਲ ਗਏ ਹੋ, ਇਹ ਗੱਲ ਮੈਂ ਉੱਪਰ ਤੱਕ ਲੈ ਕੇ ਜਾਵਾਂਗਾ। ਤੇ ਲੈ ਜਾਓ ਉਹਨੂੰ, ਬਣਾ ਦਿਓ ਮੁਰਗਾ ਸਾਲੇ ਦਾ। ਓ ਚੱਲ ਅੰਦਰ, ਚੱਲ ਚੱਲ। ਇਹ ਠੀਕ ਨਹੀਂ ਹੈ ਜੋ ਕਰ ਰਹੇ ਹੋ ਤੁਸੀਂ, ਲਾ ਲਾ ਉਕਲਾ ਇਹਨੂੰ। ਉਹ ਤੈਨੂੰ ਪੁਲਿਸ ਨਾਲ ਬਦਤਮੀਜ਼ੀ ਕਰਨ ਦਾ ਨਤੀਜਾ ਭੁਗਤਣਾ ਪਊ ਕਾਕਾ, ਯਾਦ ਰੱਖੀ। ਹੈਲੋ ਸ਼ੈਂਟੀ। ਹੈਲੋ ਸੁਖ, ਉਹ ਕਿੱਥੇ ਹੈਗਾ, ਕਾਲਜ ਨਹੀਂ ਆਇਆ? ਉਹ ਯਾਰ ਆਪਣੇ ਦੋਸਤ ਰਾਜੇ ਦਾ ਕਤਲ ਹੋ ਗਿਆ। ਰਾਜੇ ਦਾ ਕਤਲ ਕਿਹਨੇ ਕੀਤਾ? ਮੱਖਣ ਦੇ ਬੰਦਿਆਂ ਨੇ, ਤੇ ਯਾਰ ਨਾਲੇ ਮੈਂ ਐਫ ਆਈ ਆਰ ਦਰਜ ਕਰਵਾਉਣਾ ਆਇਆ ਸੀ। ਫਿਰ ਕੀ, ਇਸ ਇੰਸਪੈਕਟਰ ਨੇ ਮੈਨੂੰ ਹੀ ਅੰਦਰ ਬੰਦ ਕਰ ਦਿੱਤਾ। ਮੈਨੂੰ ਤਾਂ ਲੱਗਦਾ ਇਹ ਮੱਖਣ ਨਾਲ ਮਿਲਿਆ ਹੋਇਆ ਤੇ ਮੈਨੂੰ ਝੂਠੇ ਕੇਸ ਵਿੱਚ ਫਸਵਾਉਣਾ ਚਾਹੁੰਦਾ। ਤੂੰ ਕੁਝ ਕਰ ਯਾਰ। ਤੂੰ ਫਿਕਰ ਨਾ ਕਰ, ਮੈਂ ਹੁਣੇ ਆਇਆ ਤੇਰੇ ਕੋਲ। ਮੱਖਣ ਸਿੰਘ ਜੇ ਖਿਡੌਣੇ ਬਣਾਉਣਾ ਜਾਣਦਾ ਤਾਂ ਉਹਨਾਂ ਨੂੰ ਤੋੜਨਾ ਵੀ। ਮੈਂ ਸਮਝਾ ਨਹੀਂ ਮਾਲਕੋ। ਤੂੰ ਸਮਝੇਗਾ ਵੀ ਨਹੀਂ ਜੱਗ, ਹੁਣ ਕਿਸੇ ਦੀ ਜ਼ਰੂਰਤ ਨਹੀਂ, ਸਾਡੇ ਖਿਲਾਫ ਅੱਖ ਵੀ ਚੁੱਕ ਜਾਵੇ। ਮਾਲਕੋ ਸੁੱਖੂ ਦਾ ਕੰਮ ਤਾਂ ਸਮਝੋ ਹੋ ਗਿਆ, ਪਰ ਕਾਲਜਾਂ 'ਚ ਡਰੱਗ ਸਪਲਾਈ ਕਰਨ ਲਈ ਸਾਨੂੰ ਮੱਦੀ ਦੀ ਥਾਂ 'ਤੇ ਕੋਈ ਹੋਰ ਬੰਦਾ ਲੱਭਣਾ ਪਊ, ਨਹੀਂ ਤਾਂ ਦੁਕਾਨਦਾਰੀ ਕਿਵੇਂ ਚੱਲੂ? ਜੱਗੂ ਜਿਵੇਂ ਜਿਵੇਂ ਤੂੰ ਦਾਰੂ ਪੀ ਜਾਂਦਾ ਤੇਰਾ ਦਿਮਾਗ ਵੀ ਖੋਤਾ ਹੋਈ ਜਾਂਦਾ। ਉਹ ਕਿਵੇਂ ਮਾਲਕੋ? ਮੱਖਣ ਸਿੰਘ ਬੜੀ ਕੁੱਤੀ ਚੀਜ਼ ਦਾ ਨਾਂ ਹੈ। ਮੱਖਣ ਇੱਕ ਨਹੀਂ, ਦੋ ਨਹੀਂ, ਮੱਖਣ ਸਪੌਲੀਏ ਤੇ ਸਪੌਲੀਏ ਪਾਲਦਾ। ਓਏ ਲੱਕੀ,
जी जनाब। मालको ये कड़े बाग का कबूतर है? उसी बाग का जिस दा मद्दी सी हुणे कॉलेज च सप्लाई करेगा। क्यों भी काका तेरा की ख्याल है? जो हुकम मालको। ले फिर ये ले माल ते कॉलेज जाके सप्लाई शुरू कर दे। एक गल होर, इसे नालो दार नहीं, सब नगद नारायण। तू जा। कमाल करती जे मालको, एक गया ते दूजा आया। तन हो मालको, तन हो। जग्गू अगे अगे देख हुंदाए की। ओ थानेदार साहब। हाँ जी जनाब। आपा पाजिया पता नहीं केड़ा मुंह चुकी आंदा थाने वाल। होनी है जनाब, कोई मुर्गी कहो ता धौण मरोड़ दिए। मैं कह जी सत श्री अकाल। सत श्री अकाल जनाब। किदी टोन लाउन दी गल करदे आगे हो? सुख है ते आगे ना। बड़ी हिम्मत है तेरी काका, तू स्पैटर गुरमीत सिंह अगे बोलदा है। हैं ओ पापा जी, ओ बजारता की पाई जाने हो? ਤੁਸੀਂ ਇਹ ਤਾਂ ਦੱਸੋ ਥਾਣੇ ਲੈਣ ਕੀ ਆਏ ਹੋ? ਮੈਂ ਤੇ ਤੁਹਾਡੇ ਕੋਲੋਂ ਇਹ ਪੁੱਛਦਾ ਹੈਗਾ ਜਨਾਬ ਕਿ ਤੁਸੀਂ ਵੈਸੇ ਮੇਰੇ ਦੋਸਤ ਸੁਖ ਨੂੰ ਕਿਸ ਜ਼ੁਰਮ ਚੰਦਰ ਕੀਤਾ ਹੈਗਾ, ਮੈਨੂੰ ਦੱਸ ਤੇ ਦਿਓ। ਉਹ ਕਮਾਲ ਹੈ, ਤੂੰ ਸਪੈਟਰ ਗੁਰਮੀਤ ਸਿੰਘ ਕੋਲੋਂ ਜਵਾਬ ਪੁੱਛਦਾ ਕਿ ਸੁਖ ਨੂੰ ਕਿਸ ਜ਼ੁਰਮ ਵਿੱਚ ਅੰਦਰ ਬੰਦ ਕੀਤਾ। ਤੂੰ ਹੁੰਦਾ ਕੌਣ ਹੈ ਪੁੱਛਣ ਵਾਲਾ? ਇਹ ਤਾਂ ਮੈਂ ਤੁਹਾਨੂੰ ਜਨਾਬ ਬਾਅਦ ਚ ਦੱਸਾਂਗਾ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕਿ ਉਸ ਨੂੰ ਕਿਸ ਜ਼ੁਰਮ ਚ ਬੰਦ ਕੀਤਾ। ਐਵੇਂ ਬੁਝਾਰਤਾਂ ਜੀ ਨਾ ਪਾਓ ਥਾਣੇਦਾਰ ਸਾਹਿਬ। ਇਹ ਜਵਾਬ ਮੰਗਦਾ ਹੈ। ਲਓ ਜਨਾਬ ਫੜ ਲਓ ਇਹਨੂੰ, ਕਰ ਦੋ ਅੰਦਰ ਬੰਦ। ਖਬਰਦਾਰ ਜੇ ਮੈਨੂੰ ਕਿਸੇ ਨੇ ਹੱਥ ਲਾਇਆ, ਮੈਂ ਹੁਣੇ ਦੱਸਦਾ ਕਿ ਮੈਂ ਕੌਣ ਹਾਂ। ਆਈ ਐਮ CBI ਇੰਸਪੈਕਟਰ ਗੁਰਵਿੰਦਰ ਸਿੰਘ ਔਜਲਾ। ਸੌਰੀ ਸਰ, ਸਰ ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਸੋ ਮਿਸਟਰ ਗੁਰਮੀਤ ਸਿੰਘ, ਹੁਣ ਮੈਨੂੰ ਦੱਸੋ ਕਿ ਤੁਸੀਂ ਮੇਰੇ ਦੋਸਤ ਸੁਖ ਨੂੰ ਕਿਸ ਜੁਰਮ ਚੰਦਰ ਡੱਕਿਆ? ਸਰ ਉਹਨੇ ਕਤਲ ਕੀਤਾ ਹੈ, ਤੇ ਉਹ ਵੀ ਆਪਣੇ ਦੋਸਤ ਰਾਜੇ ਦਾ। ਅੱਛਾ, ਤੇ ਇਸ ਦਾ ਸਬੂਤ ਆ ਮੇਰੇ ਕੋਲ ਹੈ। ਮੈਂ ਸਭ ਜਾਣਦਾ ਕਿ ਇਹ ਸਬੂਤ ਕਿਵੇਂ ਪੈਦਾ ਕੀਤੇ ਜਾਂਦੇ। ਤੁਸੀਂ ਸੁਖ ਨੂੰ ਬਾਹਰ ਕੱਢੋ ਬਸ। ਉਹ ਥਾਣੇਦਾਰ ਸਾਹਿਬ ਜੀ, ਸਰ ਸੁਖ ਨੂੰ ਬਾਹਰ ਲੈ ਕੇ ਜਨਾਬ। ਪਰ ਸਰ ਉਹਨੇ ਕਤਲ ਕੀਤਾ ਸੀ, ਮੈਂ ਉਸਨੂੰ ਰੰਗੇ ਹੱਥੀ ਫੜਿਆ ਸਰ। ਇੰਸਪੈਕਟਰ ਸਾਹਿਬ, ਕਤਲ ਤਾਂ ਮੱਦੀ ਨੇ ਵੀ ਕੀਤਾ ਸੀ, ਤੇ ਤੁਸੀਂ ਉਹਨੂੰ 3 ਘੰਟੇ ਬਾਅਦ ਰਿਹਾ ਕਰਤਾ ਸੀ। ਉਦੋਂ ਕਿੱਥੇ ਸੀ ਸਾਰੇ ਸਬੂਤ? ਮੈਂ ਉਹਨੂੰ ਮੌਕੇ ਤੇ ਫੜਿਆ ਸਰ। ਯਾਨੀ ਕਿ ਤੁਸੀਂ ਆਪਣੀ ਸੱਚਾਈ ਸੁਣਨ ਨੂੰ ਤਿਆਰ ਨਹੀਂ? ਖੈਰ ਕੋਈ ਗੱਲ ਨਹੀਂ, ਜੇ ਤੁਸੀਂ 27 ਤੋਂ ਭੱਜਣਾ ਐਜ ਯੂ ਵਿਸ਼। ਹੁਣੇ ਲਓ ਜੀ ਸਰ। ਜੈ ਹਿੰਦ ਸਰ। ਹਾਂਜੀ ਸਰ ਜੀ, ਆ ਲਓ ਸਰ। ਹੈਲੋ ਸਰ, ਜੈ ਹਿੰਦ ਸਰ। ਗੁਰਮੀਤ ਸਿੰਘ, ਯੂ ਆਰ ਸਸਪੈਂਡਡ। ਸੌਰੀ ਸਰ, ਸੌਰੀ। ਮਿਸਟਰ ਔਜਲਾ ਨੂੰ ਫੋਨ ਦਿਓ। ਜੀ ਸਰ। ਮਿਸਟਰ ਔਜਲਾ ਜੀ, ਯੂ ਆਰ ਰਿਸਪੋਂਸੀਬਲ ਆਲ ਦਾ ਰਾਈਟਸ ਆਫ ਗੁਰਮੀਤ ਸਿੰਘ। ਥੈਂਕ ਯੂ ਸਰ, ਥੈਂਕ ਯੂ। ਸੋ ਮਿਸਟਰ ਗੁਰਮੀਤ ਸਿੰਘ, ਨੋ ਯੂ ਆਰ ਸਸਪੈਂਡਡ, ਟੇਕ ਕੇਅਰ। ਬਈ ਜੱਗੂ। ਜੀ ਮਾਲਕੋ। ਮੇਰੀ ਇੱਕ ਗੱਲ ਸਮਝ ਨਹੀਂ ਆਉਂਦੀ ਬਈ, ਜਦੋਂ ਵੀ ਮੈਂ ਕੋਈ ਪੁੱਠਾ ਕੰਮ ਕਰਨ ਲੱਗਦਾ ਮੇਰੇ ਸਾਲੇ ਦਾ ਸਿੱਧਾ ਪਤਾ ਨਹੀਂ ਕਿਵੇਂ ਹੋ ਜਾਂਦਾ। ਅਸੀਂ ਤਾਂ ਪਲਾਨ ਕੀਤਾ ਸੀ ਵੀ ਸੁੱਖ ਦਾ ਘੁੱਗਾ ਚਿੱਤ ਕਰੀਏ, ਪਰ ਮਾਰਿਆ ਗਿਆ ਮੇਰਾ ਉਹ ਸਾਲਾ। ਕੀ ਨਾਂ ਸੀ ਉਸਦਾ? ਰਾਜਾ। ਹਾਂ ਰਾਜਾ, ਐਵੇਂ ਹੀ ਚੋਪੜਿਆ ਗਿਆ ਗਰੀਬ ਬੇਚਾਰਾ। ਮਾਲਕੋ, ਇੱਕ ਤੀਰ ਨਾਲ ਦੋ ਸ਼ਿਕਾਰ। ਹਾਂ ਜੱਗੂ, ਸੱਪ ਵੀ ਮਰ ਗਿਆ ਤੇ ਡਾਂਗ ਵੀ ਬਚ ਗਈ। ਤੂੰ ਰਾਜੇ ਨੂੰ ਚੜ੍ਹਾਤਾ ਗੱਡੀ ਤੇ ਉਸਦੇ ਕਤਲ ਦੇ ਇਲਜ਼ਾਮ ਦੇ ਵਿੱਚ ਜੇਲ੍ਹ 'ਚ ਸੜੂਗਾ ਸੱਖ। ਮਾਲਕੋ, ਜੇ ਕੇਸ ਸਾਡੇ 'ਤੇ ਪੁੱਠਾ ਪੈ ਗਿਆ ਫਿਰ? ਜੱਗੂ, ਜੇ ਮੱਖਣ ਖਿਡੌਣੇ ਬਣਾਉਣਾ ਜਾਣਦਾ ਤੇ ਉਹਨਾਂ ਨੂੰ। ਤੂੰ ਦੱਸ ਤੇਰਾ ਕੀ ਮਤਲਬ ਹੈ? ਮਤਲਬ ਹੈ ਮਾਲਕੋ ਕਿ ਆਪਾਂ ਥਾਣੇ ਗੁੱਟੀ ਸੁੱਟੀਏ ਤੇ ਸੁੱਤੇ ਪਰਚਾ ਪਾਈਏ। ਆਹ ਗੱਲ ਕੀਤੀ ਹੈ ਜੱਗੂ ਤੂੰ ਕਮਾਲ ਦੀ। ਮਲਾ ਥਾਣੇਦਾਰ ਨੂੰ ਫੋਨ। ਲਓ ਮਾਲਕੋ।
ਗਿਆ। ਮਾਲਕੋ ਘੰਟੀ ਆ ਗਈ। ਹਾਂ ਵੀ ਇੰਸਪੈਕਟਰ, ਮੇਰਾ ਕੰਮ ਹੋ ਗਿਆ। ਸਾਲੇ ਸੁੱਖ ਨੂੰ ਇਹੋ ਜਿਹੀ ਸਜ਼ਾ ਦੇਈ ਤੇ ਉਹ 20 ਸਾਲਾਂ ਲਈ ਜੇਲ੍ਹ 'ਚ ਸੜਦਾ ਰਹੇ। ਉਹ ਸਜ਼ਾ ਤਾਂ ਮੱਖਣਾ ਤੈਨੂੰ ਇਹੋ ਜਿਹੇ ਦੇਊਂਗਾ ਨਾ, ਸਾਲਿਆ ਮਾਲਾ ਦੇ ਮਣ ਕੇ ਫੇਰਨ ਜੋਗਾ ਰਹਿ ਜਾਏਗਾ। ਕੌਣ ਬੋਲਦਾ ਤੂੰ? ਤੇਰਾ ਪਿਓ ਬੋਲਦਾ। ਪਿਓ ਕਾਨੂੰਨ ਦਾ ਪਹਿਰੇਦਾਰ ਇੰਸਪੈਕਟਰ ਗੁਰਿੰਦਰ ਬੋਲਦਾ ਮੈਂ। ਕੀ ਹੋਇਆ ਮਾਲਕੋ, ਤੁਹਾਨੂੰ ਤਾਂ ਮੁੜਕਾ ਆ ਗਿਆ, ਲੋ ਪੁੱਛ ਲੋ। ਉਹ ਮੈਨੂੰ ਤਾਂ ਮੁੜਕਾ ਆਇਆ, ਉਹ ਤੇਰਾ ਸਾਰਾ ਕੁਝ ਵਿੱਚ ਨਿਕਲੂ। ਹੋਇਆ ਕੀ ਮਾਲਕੋ, ਦੱਸੋ ਤਾਂ ਸਹੀ। ਜੱਗੂ, ਆਪਾਂ ਨੂੰ ਕੁਝ ਦਿਨ ਅੰਡਰਗਰਾਊਂਡ ਹੋਣਾ ਪਊ, ਨਹੀਂ ਤਾਂ 20 ਸਾਲ ਮੂੰਗੀ ਜੇਲ੍ਹ 'ਚ ਦਲਣੀ ਪਊ। ਇਸ ਨਵੇਂ ਇੰਸਪੈਕਟਰ ਦਾ ਵੀ ਕੰਮ ਜਲਦੀ ਕਰਨਾ ਪਊ। ਤੂੰ ਫਿਕਰ ਨਾ ਕਰ ਨਿਹਾਲਸਿਆਂ, ਸਰਪੰਚ ਸਾਹਿਬ ਆ ਜਾਣ, ਫਿਰ ਚੱਲਦੇ ਆ ਪੰਚਾਇਤ ਲੈ ਕੇ ਥਾਣੇ। ਇੱਥੇ ਬੈਠੇ ਰਹੇ ਤਾਂ ਛਡਾ ਲਿਆ ਮੇਰਾ ਪੁੱਤ, ਜਾਓ ਸਰਪੰਚ ਦੇ ਘਰ। ਇੱਥੇ ਕੀ ਕਰਦੇ ਹੋ? ਭੈਣ ਜੀ, ਸਵੇਰੇ ਸਰਪੰਚ ਸਾਹਿਬ ਦੇ ਘਰੇ ਮੈਂ ਜਾ ਕੇ ਆਇਆ। ਸਰਪੰਚ ਸਾਹਿਬ ਸਵੇਰ ਦੇ ਬਾਹਰ ਗਏ ਹੋਏ ਨੇ, ਜੋ ਹੀ ਵਾਪਸ ਆਉਣਗੇ ਸਿੱਧਾ ਸਾਡੇ ਘਰੇ ਹੀ ਆਉਣਾ ਉਹਨਾਂ ਨੇ। ਪਤਾ ਨਹੀਂ ਪੁਲਿਸ ਨੇ ਕਿੰਨਾ ਕੁ ਕੁੱਟਿਆ ਹੋਣਾ ਮੇਰੇ ਪੁੱਤ ਨੇ। ਤੁਸੀਂ ਦਿਲ ਹੌਲਾ ਨਾ ਕਰੋ ਭੈਣ ਜੀ, ਸਭ ਠੀਕ ਹੋ ਜਾਊ। ਪਤਾ ਨਹੀਂ ਅਸੀਂ ਕਿਸੇ ਦਾ ਕੀ ਵਿਗਾੜਿਆ ਜੋ ਸਾਡੇ ਨਾਲ ਇਹ ਹੋਇਆ। ਚੱਲ ਉੱਠ ਯਾਰ ਕਰਤਾਰ ਸਿੰਘ, ਸਰਪੰਚ ਸਾਹਿਬ ਦੇ ਘਰੇ ਗੇੜਾ ਲਾ ਕੇ ਆਈਏ ਜਾ ਕੇ। ਤੂੰ ਠੀਕ ਕਹਿੰਦਾ, ਆਪਣਾ ਫਰਜ਼ ਬਣਦਾ ਉਹਨਾਂ ਦੇ ਘਰ ਜਾ ਕੇ ਉਡੀਕ ਕਰਨ ਦਾ। ਚੱਲ ਚੱਲੀਏ, ਬਾਕੀ ਜੋ ਅੱਗੇ ਵਾਹਿਗੁਰੂ ਨੂੰ ਮਨਜ਼ੂਰ। ਕੱਲ ਅੰਕਲ ਜੀ, ਹਾਜੀ ਹੁੰਦਾ ਰਹਿ ਸਕਾ ਡੈਡੀ ਜੀ। ਓਏ ਮੇਰਾ ਸ਼ੇਰ ਪੁੱਤ। ਪੈਰੀ ਪੈਣਾ ਭੂਆ ਜੀ। ਸੁੱਖ ਬੇਟਾ, ਇਹ ਕੌਣ ਹੈ? ਡੈਡੀ ਜੀ, ਤੁਸੀਂ ਪਹਿਚਾਣਿਆ ਨਹੀਂ? ਇਹ ਮੇਰਾ ਦੋਸਤ ਸ਼ੈਂਟੀ, ਇਹ CBI ਦਾ ਇੱਕ ਵੱਡਾ ਅਫਸਰ ਹੈ। ਉਹ ਸ਼ੈਂਟੀ, ਤੂੰ ਓਏ, ਤੂੰ ਤਾਂ ਸਾਰਾ ਦਿਨ ਗਲੀਆਂ ਵਿੱਚ ਕਮਲਿਆਂ ਵਾਂਗੂ ਘੁੰਮਦਾ ਰਹਿੰਦਾ ਸੀ। ਹਾਂਜੀ ਅੰਕਲ, ਸੁੱਖ ਬਿਲਕੁਲ ਠੀਕ ਕਹਿ ਰਿਹਾ, ਮੈਂ ਇੱਕ CBI ਇੰਸਪੈਕਟਰ ਹਾਂ ਅਤੇ ਬਾਕੀ ਗੱਲਾਂ ਸਾਰੀਆਂ ਬਾਅਦ 'ਚ। ਚੰਗਾ। ਉਹ ਮੈਂ ਬਿਲਕੁਲ ਠੀਕ ਹਾਂ ਭੂਆ ਜੀ। ਗੈਰਤਮੰਦ ਦਾ ਸ਼ੇਰ ਪੁੱਤ ਹੈ ਅਤੇ ਕਿਵੇਂ ਇਹਨੂੰ ਕੋਈ ਹੱਥ ਲਾ ਦੂਗਾ? ਹਾਂਜੀ ਡੈਡੀ ਜੀ। ਬੇਟਾ ਜੀ, ਤੈਨੂੰ ਦੇਖ ਕੇ ਤਾਂ ਇੰਝ ਲੱਗਦਾ ਜਿਵੇਂ ਸੱਚਾਈ ਅਜੇ ਵੀ ਜਿਉਂਦੀ ਹੈ। ਅੰਕਲ ਜੀ, ਸੁੱਖ ਮੇਰਾ ਬਹੁਤ ਵਧੀਆ ਦੋਸਤ ਹੈ, ਜੇ ਮੈਂ ਇਹਨੂੰ ਨਾ ਛਡਾਉਂਦਾ ਤਾਂ ਇਹਦੀ ਦੋਸਤੀ ਦਾ ਮੁੱਲ ਕਿਵੇਂ ਲਾਉਂਦਾ? ਸ਼ੈਂਟੀ, ਰੱਬ ਤੇਰੇ ਵਰਗਾ ਪੁੱਤ ਸਭ ਨੂੰ ਦੇਵੇ। ਡੈਡੀ, ਮੈਂ ਉਸ ਮੱਖਣ ਸਿੰਘ ਦਾ ਦਿਨ ਰਾਤ ਨਾਮ ਜਪਦਾ ਰਿਹਾ, ਪਰ ਉਸਨੇ ਮੈਨੂੰ ਇਹ ਸਿਲਾ ਦਿੱਤਾ। ਖੈਰ ਛੱਡੋ ਇਹਨਾਂ ਗੱਲਾਂ ਨੂੰ, ਆਓ ਤੁਸੀਂ ਸਾਰੇ ਜਣੇ ਬੈਠੋ। ਹਾਂਜੀ ਅੰਕਲ ਜੀ, ਨਾਲੇ ਹੁਣ ਬਹਿਣ ਦਾ ਟਾਈਮ ਨਹੀਂ, ਜਦੋਂ ਤੱਕ ਅਸੀਂ ਇਹਨਾਂ ਨਸ਼ੇ ਦੇ ਸੁਦਾਗਰਾਂ ਨੂੰ ਫੜ ਨਹੀਂ ਨਾ ਲੈਂਦੇ ਉਦੋਂ ਤੱਕ ਸਾਡਾ ਬੈਠਣਾ ਵੀ ਹਰਾਮ ਹੈ। ਬਸ ਤੁਸੀਂ ਆਸ਼ੀਰਵਾਦ ਦਿਓ ਕਿ ਅਸੀਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਕੇ ਮੁੜੀਏ। ਮੈਂ ਪਰਮਾਤਮਾ ਅੱਗੇ ਹੀ ਅਰਦਾਸ ਬੇਨਤੀ ਕਰਦਾ ਕਿ ਰੱਬ ਤੁਹਾਡੇ ਅੰਗ ਸੰਗ ਸਹਾਈ ਰਹੇ। ਠੀਕ ਹੈ ਅੰਕਲ, ਓਕੇ ਸੁੱਖ, ਮੈਂ ਚੱਲਦਾ ਹਾਂ। ਓਕੇ, ਟੇਕ ਕੇਅਰ, ਸੀ ਯੂ ਲੇਟਰ। ਸੁੱਖ ਸੁੱਖ। ਹਾਂ ਜੀ ਮੈਡਮ। ਮੇਰੀ ਗੱਲ ਸੁਣ। ਜੀ ਮੈਡਮ। ਮੈਂ ਕਦੋਂ ਦੀ ਦੇਖ ਰਹੀ ਹਾਂ, ਤੂੰ ਆਪਣੇ ਕੰਮ ਵੱਲ ਧਿਆਨ ਨਹੀਂ ਦੇ ਰਿਹਾ, ਕੀ ਗੱਲ ਹੈ, ਕੀ ਸੋਚ ਰਿਹਾ ਤੂੰ? ਕੁਝ ਨਹੀਂ ਮੈਡਮ, ਕੱਲ੍ਹ ਤੋਂ ਪੜ੍ਹਾਈ ਦੀ ਜਗ੍ਹਾ ਮੇਰੇ ਦਿਮਾਗ 'ਚ ਪਤਾ ਨਹੀਂ ਕੀ ਚੱਲ ਰਿਹਾ। ਕੀ ਚੱਲ ਰਿਹਾ ਤੇਰੇ ਦਿਮਾਗ 'ਚ? ਮੈਂ ਦੱਸਦਾ ਮੈਡਮ। ਸ਼ੈਂਟੀ, ਇਹਦੇ ਦਿਮਾਗ 'ਚ ਕੀ ਚੱਲ ਰਿਹਾ? ਐਕਚੁਅਲੀ ਅਸੀਂ ਇੱਕ ਮਿਸ਼ਨ ਸ਼ੁਰੂ ਕੀਤਾ ਜਿਹਦਾ ਕੰਮ ਹੈ ਪੰਜਾਬ ਨੂੰ ਨਸ਼ਿਆਂ ਦੀ ਦਲਦਲ 'ਚੋਂ ਬਾਹਰ ਕੱਢਣਾ ਅਤੇ ਖੁਸ਼ਹਾਲ ਸੂਬਾ ਬਣਾ ਸਕੀਏ। ਵੈਰੀ ਗੁੱਡ, ਪਰ ਤੂੰ ਤਾਂ ਸ਼ੈਂਟੀ ਆ, ਆ ਕੀ ਕਿਹੋ ਜਿਹਾ ਲੱਗ ਰਿਹਾ, ਤੇਰੀ ਪੱਗ ਪੁੱਗ ਕਿੱਥੇ ਆ ਸ਼ੈਂਟੀ? ਹਾਂਜੀ ਮੈਡਮ, ਐਕਚੁਅਲੀ ਮੈਂ ਇੱਕ CBI ਇੰਸਪੈਕਟਰ ਹਾਂ ਅਤੇ ਮੈਂ ਤੁਹਾਡੇ ਕਾਲਜ ਦੇ ਵਿੱਚ ਆਪਣਾ ਭੇਸ ਵਟਾ ਕੇ ਇਨਫੋਰਮੇਸ਼ਨ ਇਕੱਠੀ ਕਰ ਰਿਹਾ ਸੀ। ਕਮਾਲ ਹੈ, ਮੈਂ ਤੇ ਕਦੇ ਸੋਚਿਆ ਵੀ ਨਹੀਂ ਸੀ ਕਿ ਸਾਡੇ ਕਾਲਜ ਵਿੱਚ ਵੀ ਇੱਕ ਇਮਾਨਦਾਰ ਲੜਕਾ ਆਪਣਾ ਫਰਜ਼ ਨਿਭਾ ਰਿਹਾ। ਬੈਸਟ ਆਫ ਲੱਕ। ਅੱਛਾ, ਤੁਸੀਂ ਕਰੋ ਆਪਣਾ ਕੰਮ, ਮੈਂ ਆਫਿਸ 'ਚ ਹੋ ਕੇ ਆਈ। ਠੀਕ ਹੈ ਮੈਡਮ। ਓਕੇ ਮੈਡਮ। ਹਾਂਜੀ ਦੋਸਤੋ, ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ। ਮੈਂ ਚਾਹੁੰਦਾ ਕਿ ਤੁਸੀਂ ਮੇਰਾ ਸਾਥ ਦਿਓ, ਵਾਅਦਾ ਕਰੋ। ਉਹ ਕੀ ਗੱਲ ਕਰਦੀ ਸ਼ੈਂਟੀ ਯਾਰ, ਯਾਰੀ ਹੈ ਛੋਲਿਆਂ ਦਾ ਵੱਢ ਨਹੀਂ। ਤੂੰ ਹੁਕਮ ਤਾਂ ਕਰ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ, ਨਾਲ ਯਾਰੀ ਪਿੱਛੇ ਕੁਰਬਾਨ ਹੋਣ ਵਾਲੇ ਤਾਂ ਖੁਸ਼ਕਿਸਮਤ ਕਹਾਉਂਦੇ ਨੇ ਮੇਰੇ ਦੋਸਤ। ਬਿਲਕੁਲ ਬਿਲਕੁਲ। ਐਕਚੁਅਲੀ ਦੋਸਤੋ, ਮੈਂ ਇੱਕ ਵੈਬਸਾਈਟ ਬਣਾਈ ਹੈ ਜਿਹਦਾ ਨਾਮ ਹੈ singh.com। ਸੀ ਦੋਸਤੋ,
ਇਹ ਸੀ ਮੇਰਾ ਮਿਸ਼ਨ singh.com। ਉਹ ਸ਼ੈਂਟੀ ਵੀਰ, ਹਾਂਜੀ ਅਸੀਂ ਤੇਰੇ ਨਾਲ ਹੈ, ਤੂੰ ਹੁਕਮ ਕਰ ਅਸੀਂ ਕਰਨਾ ਕੀ ਹੈ। ਅੱਛਾ ਸ਼ੈਂਟੀ ਗੱਲ ਦੱਸ, ਤੇਰੇ ਇਸ ਗੁੱਡ ਐਫਰਟ ਦਾ ਵੈਸੇ ਟਾਰਗੇਟ ਕੀ ਹੈ? ਰਾਵੀ ਮੇਰਾ ਟਾਰਗੇਟ ਹੈ ਜਿਹੜੇ ਪੰਜਾਬ 'ਚ ਨਸ਼ਿਆਂ ਦੇ ਸਮਗਲਰ ਨੇ ਉਹਨਾਂ ਨੂੰ ਜੜੋਂ ਖਤਮ ਕਰਨਾ। ਇਹ ਮੇਰੇ ਮਿਸ਼ਨ ਦਾ ਮੁੱਢਲਾ ਕੰਮ ਹੈ। ਤਾਂ ਫਿਰ ਇਸ ਮੁਹਿੰਮ ਨੂੰ ਚਲਾਉਣ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ? ਤੁਸੀਂ ਮੇਰਾ ਸਾਥ ਦੇਣਾ ਰਿਦਮ, ਮੈਂ ਚਾਹੁੰਦਾ ਕਿ ਤੁਸੀਂ ਸਾਰੇ ਜਣੇ ਰਲ ਕੇ ਮੇਰਾ ਸਾਥ ਦਿਓ। ਦਿਓਗੇ ਨਾ? ਪੱਕਾ। ਤੇ ਮਿਲਾਓ ਹੱਥ। ਆਲੋ ਫਿਰ, ਆਲੋ ਫਿਰ। ਰਿਦਮ ਬੇਟਾ, ਰਿਦਮ ਬੇਟਾ, ਪਾਣੀ ਦੇ। ਆਈ ਪਾਪਾ। ਜਲਦੀ ਬੇਟਾ, ਪਿਆਸ ਬਹੁਤ ਲੱਗੀ ਹੈ। ਆਲੋ। ਪਾਪਾ, ਕੀ ਹੋਇਆ? ਇਹ ਕੀ ਹਾਲ ਬਣਾਇਆ ਤੁਸੀਂ ਆਪਣਾ? ਕੀ ਗੱਲ ਹੋ ਗਈ? ਗੱਲ ਹੀ ਇਸ ਤਰ੍ਹਾਂ ਦੀ ਹੈ ਬੇਟਾ। ਕੀ ਗੱਲ ਹੋ ਗਈ, ਦੱਸੋਗੇ ਵੀ? ਮੈਂ ਸਸਪੈਂਡ ਹੋ ਗਿਆ ਬੇਟਾ। ਕੀ ਕਿਹਾ ਤੁਸੀਂ? ਸਸਪੈਂਡ ਹੋ ਗਏ? ਪਰ ਇਹ ਸਭ ਹੋਇਆ ਕਿਵੇਂ ਤੇ ਕਿਹਨੇ ਕੀਤਾ? ਇੱਕ CBI ਇੰਸਪੈਕਟਰ ਨੇ ਮੇਰੀ CID ਕੀਤੀ ਬੇਟਾ। ਉਹਦਾ ਨਾਂ ਹੈ ਗੁਰਬਿੰਦਰ ਔਜਲਾ। ਗੁਰਬਿੰਦਰ ਔਜਲਾ? ਹਾਂ ਬੇਟਾ, ਤੇ ਅੱਜ ਕੱਲ ਉਹ ਤੇਰੇ ਕਾਲਜ 'ਚ ਸ਼ੈਂਟੀ ਬਣ ਕੇ ਘੁੰਮਦਾ। ਸ਼ੈਂਟੀ? ਇਹ ਸਭ ਕੁਝ ਸ਼ੈਂਟੀ ਨੇ ਕੀਤਾ? ਤੂੰ ਉਹਨੂੰ ਜਾਣਦੀ ਹੈ ਬੇਟਾ? ਹਾਂ ਪਾਪਾ, ਬਹੁਤ ਚੰਗੀ ਤਰ੍ਹਾਂ। ਪਰ ਉਹ ਇਹ ਸਭ ਕਿਉਂ ਕਰੂਗਾ? ਪਰ ਪਤਾ ਨਹੀਂ ਕਿਹੜਾ ਬਦਲਾ ਲੈਣਾ ਚਾਹੁੰਦਾ, ਪਰ ਇਹ ਸਭ ਤਾਂ ਬੇਟਾ ਚੱਲਦਾ ਰਹੇਗਾ। ਤੂੰ ਕਾਲਜ ਨਹੀਂ ਜਾਣਾ ਅੱਜ? ਜਾਣਾ ਹੈ ਪਾਪਾ, ਤੇ ਅੱਜ ਤਾਂ ਮੈਨੂੰ ਬਹੁਤ ਜ਼ਰੂਰੀ ਕੰਮ ਹੈ ਕਾਲਜ 'ਚ। ਤੇ ਠੀਕ ਹੈ ਬੇਟਾ, ਤੂੰ ਕਾਲਜ ਚੱਲ, ਤੇ ਮੈਂ ਵੀ ਬਹੁਤ ਥੱਕਿਆ ਟੁੱਟਿਆ, ਮੈਂ ਥੋੜਾ ਜਿਹਾ ਆਰਾਮ ਕਰ ਲਾਂ। ਓਕੇ ਪਾਪਾ, ਬਾਏ। ਬਾਏ ਬੇਟਾ, ਬਾਏ। ਸ਼ੈਂਟੀ, ਸ਼ੈਂਟੀ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ। ਉਹ ਕੀ ਗੱਲ ਕਰਨੀ ਹੈ, ਦੱਸ। ਜੇ ਕੋਈ ਗੁੱਸਾ ਗਿਲਾ ਸੀ ਤਾਂ ਮੈਨੂੰ ਦੱਸਦਾ, ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ? ਉਹ ਕੀ ਹੋਇਆ ਤੈਨੂੰ? ਮੇਰੇ ਤਾਂ ਕੁਝ ਸਮਝ ਨਹੀਂ ਆ ਰਿਹਾ, ਕੀ ਕਹਿ ਰਹੀ ਹੈ ਤੂੰ? ਇੰਨੀ ਨਾਰਾਜ਼ ਕਿਉਂ ਆ? ਨਾਰਾਜ਼ ਨਾ ਹੋਵਾਂ ਤਾਂ ਕੀ ਕਰਾਂ? ਮੈਂ ਤੇਰੇ ਤੇ ਵਿਸ਼ਵਾਸ ਕੀਤਾ, ਤੈਨੂੰ ਪਿਆਰ ਕੀਤਾ, ਤੂੰ ਤੂੰ ਮੈਨੂੰ ਧੋਖਾ ਦਿੱਤਾ। ਧੋਖਾ? ਮੈਂ? ਹਾਂ ਹਾਂ, ਤੂੰ ਤੂੰ ਮੇਰੇ ਪਾਪਾ ਨੂੰ ਸਭ ਦੇ ਸਾਹਮਣੇ ਜਲੀਲ ਕੀਤਾ। ਤੇਰੇ ਪਾਪਾ? ਉਹ ਕੌਣ ਨੇ ਤੇਰੇ ਪਾਪਾ? ਅੱਛਾ,
हुने मैं दसा कि मेरे पापा कौन ने। ओ मैनू सारी गल दस, की गल है, की होया, मेरी तो कुछ समझ नहीं आ रहा। चलो ये भी मैं ही समझा देंदी हूं। मेरे पापा ने इंस्पेक्टर जंट सिंह जिन्हां नू तू झूठे केस च फसाया ते उन्हां नू सस्पेंड करवा दिता। अच्छा, इंस्पेक्टर जंट सिंह तेरे पापा ने? रिदम, उन्हां नू मैं सस्पेंड नहीं किया, सगो सरकार ने खुद सस्पेंड किया है। उन्हां दे लचने इदां दे सी। की कीता है उन्होंने? ਉਹ ਨਸ਼ੇ ਦੇ ਸੌਦਾਗਰਾਂ ਦਾ ਸ਼ਰੇਆਮ ਸਾਥ ਦਿੰਦੇ ਸੀ, ਸਾਰੀ ਦੁਨੀਆ ਜਾਣਦੀ ਆ। ਕੀ ਜਾਣਦੀ ਹੈ ਸਾਰੀ ਦੁਨੀਆ ਉਹਨਾਂ ਬਾਰੇ? ਇਹੀ ਜਾਣਦੀ ਹੈ ਕਿ ਨਸ਼ੇ ਨੇ ਸਾਰਾ ਪੰਜਾਬ ਬਰਬਾਦ ਕਰਕੇ ਰੱਖ ਦਿੱਤਾ ਹੈ, ਸਾਰੀ ਦੁਨੀਆ ਦਾ ਬੇੜਾ ਗਰਕ ਕਰਤਾ ਹੈ। ਅੱਛਾ, ਤੇ ਤੂੰ ਬਚਾਏਗਾ ਨਸ਼ੇ ਤੋਂ ਪੰਜਾਬ ਨੂੰ? ਹਾਂ, ਮੈਂ ਬਚਾਵਾਂਗਾ। ਮੈਂ ਨਸ਼ੇ ਦੇ ਸੌਦਾਗਰਾਂ ਨੂੰ ਸਲਾਖਾਂ ਦੇ ਪਿੱਛੇ ਸੱਟਾਂਗਾ। ਇਸ ਬਿਮਾਰੀ ਨੇ ਮੇਰਾ ਘਰ ਵੀ ਬਰਬਾਦ ਕਰਕੇ ਰੱਖਤਾ। ਤੇਰਾ ਘਰ? ਹਾਂ, ਮੇਰਾ ਵੀ ਇੱਕ ਹਾਸਾ ਵਾਜ਼ਾ ਪਰਿਵਾਰ ਸੀ। ਦੰਗਿਆਂ ਨੇ ਮੇਰੇ ਮੰਮੀ ਪਾਪਾ ਦੀ ਜਾਨ ਲੈ ਲਈ ਅਤੇ ਪਿੱਛੇ ਮੈਂ ਅਤੇ ਮੇਰਾ ਛੋਟਾ ਭਰਾ ਬੱਬੀ ਦੋਵੇਂ ਬਚ ਗਏ। ਅਤੇ ਮੈਂ ਬੱਬੀ ਨੂੰ ਬਹੁਤ ਪਿਆਰ ਕਰਦਾ ਸੀ। ਉਹ ਜੋ ਵੀ ਮੰਗਦਾ ਮੈਂ ਉਹਨੂੰ ਦਿੰਦਾ। ਮੈਨੂੰ ਮਾਫ਼ ਕਰਨਾ ਮੇਰੇ ਵੀਰ, ਅੱਜ ਮੈਂ ਤੇਰੀ ਜੇਬ 'ਚੋਂ ਕੁਝ ਪੈਸੇ ਕੱਢ ਲਏ, ਪਰ ਮੈਂ ਕੀ ਕਰਾਂ, ਮੈਨੂੰ ਲੋੜ ਸੀ। ਪਰ ਮੇਰੀ ਇਹ ਆਦਤ ਅੱਜ ਮੈਨੂੰ ਲੈ ਡੁੱਬੇਗੀ। ਤੁਸੀਂ ਜੋ ਵੀ ਮੈਂ ਚਾਹਿਆ ਸਭ ਕੁਝ ਦਿੱਤਾ, ਮੈਥੋਂ ਗਲਤੀ ਹੋ ਗਈ ਮੇਰੇ ਵੀਰ, ਮੈਨੂੰ ਮਾਫ਼ ਕਰ ਦੇ। ਓ ਬੱਬੀ, ਉਹ ਕੀ ਗੱਲ, ਉਦਾਸ ਕਿਉਂ ਖੜਾ, ਕੀ ਹੋਇਆ? ਕੁਝ ਨਹੀਂ ਬਾਈ, ਬਸ। ਉਹ ਦੱਸਦਾ ਸੀ, ਗੱਲ ਕੀ ਹੈ? ਬਾਈ, ਮੈਨੂੰ ਕੁਝ ਪੈਸਿਆਂ ਦੀ ਲੋੜ ਸੀ, ਮੈਂ ਤੁਹਾਡੀ ਜੇਬ 'ਚੋਂ ਕੁਝ ਪੈਸੇ ਕੱਢ ਲਏ, ਮੈਥੋਂ ਗਲਤੀ ਹੋ ਗਈ ਬਾਈ। ਉਹ ਫੇਰ ਕੀ ਹੋਇਆ, ਕਮਲਾ ਨਾ ਕਿਸੇ ਥਾਂ ਦਾ ਹੋਇਆ। ਉਹ ਧਿਆਨ ਰੱਖੀ, ਗਲਤੀ ਐਡੀ ਵੱਡੀ ਵੀ ਨਾ ਹੋਏ ਕਿ ਤੈਨੂੰ ਸਾਰੀ ਉਮਰ ਪਛਤਾਉਣਾ ਪਵੇ। ਤੈਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਬਾਈ? ਓਏ ਬੱਬੀ, ਤੇਰੇ 'ਤੇ ਵਿਸ਼ਵਾਸ ਤਾਂ ਮੈਨੂੰ ਰੱਬ ਤੋਂ ਵੀ ਵੱਧ ਕੇ ਆ, ਮੇਰਾ ਹੋਰ ਇਸ ਦੁਨੀਆਂ 'ਚ ਹੈ ਕੌਣ? ਆਪਣਾ ਧਿਆਨ ਰੱਖੀ, ਮੈਂ ਚੱਲਦਾ, ਠੀਕ ਹੈ? ਓਕੇ, ਠੀਕ ਹੈ। ਉਹ ਬਾਗੋ ਬਾਗ ਹੈ, ਤੁਸੀਂ ਸੁਣਾਓ। ਨਾ ਤੇਰਾ ਕੀ ਖਿਆਲ ਹੈ, ਸਦਾ ਹੀ ਮਾੜੇ ਦਿਨ ਰਹਿਣਗੇ? ਆਹ ਵੇਖ ਪੱਤਾ, ਆ ਕਰੂ ਦੁਖੜੇ ਦੂਰ। ਜਦੋਂ ਤੱਕ ਮੇਰਾ ਵੱਡਾ ਭਰਾ ਜਿਉਂਦਾ, ਪੈਸੇ ਕਿਵੇਂ ਮੁੱਕ ਸਕਦੇ ਆ ਯਾਰ? ਸਾਡੇ ਨਾਲੋਂ ਤਾਂ ਤੂੰ ਚੰਗਾ, ਤੇਰਾ ਭਰਾ ਪੈਸੇ ਬਣ ਜਾਂਦਾ। ਸਾਡਾ ਤਾਂ ਕੋਈ ਭਰਾ ਵੀ ਨਹੀਂ ਹੈਗਾ ਜਿਹੜਾ ਸਾਡਾ ਡੰਗ ਸਾਰ ਦੇ। ਪਰ ਇੱਕ ਗੱਲ ਹੈ ਯਾਰ, ਹੁਣ ਚੰਗਾ ਨਹੀਂ ਲੱਗਦਾ ਭਰਾ ਤੋਂ ਪੈਸੇ ਮੰਗਣਾ। ਪਰ ਇਹ ਨਸ਼ਾ ਵੀ ਸਾਲਾ ਕੁੱਤੀ ਚੀਜ਼ ਹੈ, ਇਹ ਤੋਂ ਬਿਨਾਂ ਦੁਨੀਆ ਸੁੰਨੀ ਸੁੰਨੀ ਲੱਗਦੀ ਹੈ। ਤੂੰ ਸਮਝ ਨਹੀਂ ਸਕਦਾ, ਮੇਰਾ ਭਰਾ ਮੇਰੇ 'ਤੇ ਕਿੰਨਾ ਵਿਸ਼ਵਾਸ ਕਰਦਾ, ਅਤੇ ਮੈਂ, ਖੈਰ ਛੱਡੋ ਯਾਰ। ਓ ਬੱਬੀ, ਬੱਬੀ, ਓ ਬੱਬੀ, ਉੱਠ ਮੇਰੇ ਵੀਰ। ਉਹ ਕੀ ਹੋਇਆ ਤੈਨੂੰ? ਓ ਬੱਬੀ, ਉਹ ਕਮਲਿਆ ਤੂੰ ਡਰੱਗਸ ਲੈਂਦਾ ਸੀ। ਓ ਬੱਬੀ, ਉਹ ਕੀ ਕਮੀ ਰਹਿ ਗਈ ਸੀ ਮੇਰੇ ਪਿਆਰ 'ਚ, ਜਿਹੜਾ ਤੂੰ ਮੈਨੂੰ ਇਸ ਦੁਨੀਆਂ ਤੋਂ ਛੱਡ ਕੇ ਚਲਾ ਗਿਆ। ਉਹ ਮੇਰਾ ਤਾਂ ਤੇਰੇ ਸਿਵਾ ਇਸ ਦੁਨੀਆਂ 'ਚ ਹੈ ਵੀ ਕੋਈ ਨਹੀਂ। ਮੈਨੂੰ ਮਾਫ਼ ਕਰ ਦੇ ਮੇਰੇ ਵੀਰ, ਮੈਂ ਤੈਨੂੰ ਹੋਰ ਧੋਖਾ ਨਹੀਂ ਦੇ ਸਕਦਾ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਮੈਂ ਕੀ ਕਰਾਂ, ਇਹ ਨਸ਼ਾ ਮੇਰੀ ਜ਼ਿੰਦਗੀ ਬਣ ਗਿਆ। ਮੈਂ ਬਹੁਤ ਕੋਸ਼ਿਸ਼ ਕੀਤੀ ਇਹਨੂੰ ਛੱਡਣ ਦੀ, ਪਰ ਇਹਨੇ ਨਹੀਂ ਛੱਡਿਆ। ਉਹ ਪਤੰਦਰਾ, ਉਹ ਮੇਰਾ ਤਾਂ ਇਸ ਦੁਨੀਆਂ 'ਚ ਤੇਰੇ ਤੋਂ ਬਿਨਾਂ ਹੈ ਵੀ ਨਹੀਂ ਸੀ ਕੋਈ। ਆ ਕੀ ਕੀਤਾ ਤੂੰ? ਮੈਂ ਸੋਚਿਆ ਜੇ ਇਹ ਨਸ਼ਾ ਮੈਨੂੰ ਨਹੀਂ ਛੱਡਦਾ ਤਾਂ ਮੈਂ ਜ਼ਿੰਦਗੀ ਛੱਡ ਦੇਣਾ। ਬਹੁਤ ਵੱਡਾ ਗਲਤ ਕਦਮ ਚੁੱਕਿਆ ਤੂੰ। ਮੈਂ ਤੈਨੂੰ ਸਦਾ ਲਈ ਛੱਡ ਕੇ ਜਾ ਰਿਹਾ ਵੀਰ,
मैनू माफ कर दे। मेरा तो ते तो अलावा कोई है भी नहीं सी दुनिया च, ए की कीता तू? पर जांदा जांदा एक दुआ करदा कि अगले जन्म च रब मैनू तेरा पुत बना के दे। बबी मैं तेरी कसम खा के कहना कि आज तो बाद मैं नशे दे सदागरां नू जिंदा नहीं छड़ागा। मैनू तेरी कसम है छोटे भाई, तेरी कसम। चल मती, उस्ताद तेरा इंतजार कर रहे ने, चल चलिए। नहीं चको, इस तो पहला मैं कोई होर काम करना है। केड़ा काम? सुख दी संगी नप्पण दा काम। उन्हें फिर देख लांगे, आपस साथ में चलते हैं। नहीं, मैनू अंदर कराउन वाला, आप बाहर खुला घूमे ए मैनू बर्दाश्त नहीं है। पहला सुख दा काम करना है, चल मेरे नाल। पर मक्खन? ओ मक्खन उस्ताद नू छड्ड। आ रहा भी, चल बैठ पीछे। छड़ दो सड़े हो मैनू। की सोचा मद्दी नू अंदर करा के तू बाहर अपनी मुशुक नाल ऐश करेगा? भुल जा। ओ मद्दी सड़िया रावी दा हाथ छड़ दे। मैं तनु चंगी तरह जानदा, असि दोस्त होंदे सी कदी, पर हुण तू दोस्ती दे काबिल नहीं रहा। तू सड़िया जेड़ी मेदा गद्दारी कीती सी ओ की सी? ओ छड्ड उहना गल्लां नू, जे तेरे डोलिया च दम है ते आ जा, जफ्फा पा ला। मद्दी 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 छड़ दे मैनू, कुत्तिया कमीनिया छड़ मैनू। सुख ओ छड़ दंगे कबूतरीए, पहला तेरे ते तेरे यार नाल हिसाब ता पूरा कर लिए। लगदा साल्या अज तेरे नाल दो दो अर्थ करने पैणे आ, अज तखाना की दे डोले च किन्ना दम है। सुख मदी आ फड़ चक दे। सुख अज तेनू मेरे कोलो कोई नहीं बचा सकता। सुख मद्दी नाल दुश्मनी दा मतलब मौत ते सिर्फ मौत। मद्दी मौत ते जिंदगी ता सिर्फ रब दे हाथ है ते तू सालिया। आज नहीं बचता तू, नहीं छटांगा आज नहीं बचता। सब मैं तेरी जान ले लेंगा। मद्दी वो आएगा उधर। मद्दी मद्दी ओए मद्दी मद्दी ओए सुखे, तू मंत्री नु मारदा ओए, तू मंत्री मारदा ओए, सुखे ने मंत्री मारदा ओए, सुखे ने मंत्री मारदा। ए की हो गया? कुछ नहीं होया रावी, इने अपने आप नु आप ही गोली मार ली। नाले ए मेरी दोस्ती ते दाग सी, आज तोता गया। तू छाडे नु सुख, चल घर चल। चल रावी चल। ए लो जनाब पूरा 5 लाख रुपया जेड़ी अपनी डील हुई सी। वेल डन। ओके सर, फिर मिलेंगे जरूर। ओके भाई सच कहंदे ने, रब जदों भी दिंदा है छप्पड़ पार के दिंदा है। मालको है? मालको बचा लो, पुलिस नु सब पता लग गया कि असि सुखू ते हमला करन गए सीगे, ते फिर केड़ी आफत आ गई? मालको असि सुखू दा काम तमाम करन लगे सीगे ते बंदूक दी हाथा पाई चे गोली चल पई ते मद्दी। की होया मद्दी नु, फिर फड़या गया? ओ नहीं मालको। ते फिर की होया? मारे बनाते चक्कर चे मद्दी मारा गया। मद्दी मारिया गया? मक्खन सिंह दे काम दा बंदा मारिया गया? मेरे सालिया तू ते मूंग दाल दा सी। नहीं मालको गलती हो गई। जग्गू गलती एक वार हुंदी है, बार बार नहीं। मालको ओ जिद फड़ के बैठा सीगा कि ओ सुखू नु मार के ता तानू मिलेगा। मूर्ख किसे थां दा, हुण तां पुलिस नु भी पता लग गया होना कि मद्दी साडा ही बंदा सी, ते पुलिस तेरे बारे भी जानगी होनी। मालको मैनू बचा लो, जो तुसी कहोगे ओ मैं करूंगा, तुसी हुक्म करो। कुछ दिन लई तू अंडरग्राउंड हो जा, पत्तण वाले अड्डे ते। ठीक है, जदों मामला ठंडा हो गया मैं आपे तेनू बुला लूं। जो को मालको सपोलिए नू दुध पियाया ते ओ सप बन के मैनू ही डंगण आ रहा।
जे मक्खन सिंह खड़ौने बनाना जानदा है तां उन्हां नूं तोड़ना भी जानदा है। सिट डाउन जेंटलमैन, प्लीज सिट डाउन। ओके सर, थैंक यू वेरी मच। आलो सर फाइल, ये नैशनल ते इंटरनेशनल क्रिमिनल दे रिकॉर्ड आ। डीजीपी साहब, मैनू फाइल नहीं, मैनू रिजल्ट चाहिए। रिजल्ट, पंजाब विच नशियां दी हनेरी चल चुकी है, पंजाब बर्बाद हो गया है। कोई भी क्रिमिनल पुलिस ने अंदर दिता? की जवाब है थोड़े कोल? सॉरी सर, जब भी पुलिस कोई कार्रवाई करती है तो उसका खमियाजा पुलिस नूं भुगतना पैंदा। सुरक्षा देना तुहाडा काम है डीजीपी साहब। सर, असीं तां हर तरह की कोशिश करते हाँ, जदों भी कोई बड़ा अपराधी फड़दे हाँ तां सानूं उपरों बड़े मंत्री साहब का फोन आ जाता है ते सानूं अपराधी छड्डना पैंदा है। ये गलत है, बेशक मैं भी होवां, तुसीं कानून दे रखक हो, मेरी भी नहीं सुननी। सर, कानून की रक्षा ते पब्लिक की सुरक्षा तां ही हो सकती है जे साडे हथ खुले होणगे ते सानूं फुल पावरां दित्तियां जाणगियां। डीजीपी साहब, मैं पंजाब नूं नशे तो मुक्त चाहुंदा हाँ। आ लो ऑर्डर्स, यू हैव ऑल द पावर्स एंड गो अहेड। थैंक यू सर। जय हिंद सर। जय हिंद। मालको, सुख ते सीबीआई इंस्पेक्टर साडे लई सरदर्दी बंदे जा रहे ने। इंस्पेक्टर ओजला ते सुख, इना दी जेड़ी भी कमजोरी है उसनू चुक लियाओ। चलो। सीबीआई इंस्पेक्टर ओजला ते सुख, मजा आएगा। मक्खण सिंह ने साडा घर बर्बाद किया, सो किया, तो आने वाली पीढ़ी भी बर्बाद करता पाया। खैर निहाल सिंह, अजे भी कुछ नहीं बिगड़िया। अपने सुख ने कॉलेज में मक्खण के आदमियों को फड़ा के बड़ा ही चंगा काम किया। ਜ਼ਮਾਹਿਲ ਤੇ ਦਰਗੁਜ਼ਸ਼ਤ ਹਲਾਲ ਅਸਤਰ ਦੇ ਬਾ ਸ਼ਮਸ਼ੀਰ ਦਸਤ। ਜੈ ਹਿੰਦ ਸਰ। ਇੰਸਪੈਕਟਰ ਗੁਰਿੰਦਰ, ਮੈਂ ਤੇਰੇ ਕੰਮ ਤੋਂ ਬੜਾ ਖੁਸ਼ ਹਾਂ। ਥੈਂਕ ਯੂ ਸਰ। ਮੈਂ ਮੱਖਣ ਦੇ ਕੇਸ ਦੀ ਫਾਈਲ ਬੜੀ ਗੌਰ ਨਾਲ ਪੜ੍ਹੀ ਹੈ। ਜੋ ਮੱਖਣ ਦੇ ਬਾਰੇ ਤੁਸੀਂ ਜਾਣਕਾਰੀ ਦਿੱਤੀ ਹੈ ਉਹ ਬਿਲਕੁਲ ਠੀਕ ਹੈ। ਉਹ ਇੰਟਰਨੈਸ਼ਨਲ ਕ੍ਰਿਮੀਨਲ ਆ, ਉਹ ਡਰੱਗਸ ਮਾਫੀਆ ਹੈ। ਸਰ, ਮੇਰਾ ਤਾਂ ਖਿਆਲ ਹੈ ਕਿ ਆਪਾਂ ਨੂੰ ਅਰੈਸਟ ਕਰਨ ਨੂੰ ਜ਼ਿਆਦਾ ਟਾਈਮ ਨਹੀਂ ਲਾਉਣਾ ਚਾਹੀਦਾ। ਨਹੀਂ, ਬਿਲਕੁਲ ਵੀ ਨਹੀਂ। ਸੋ ਸਰ, ਤੁਸੀਂ ਮੈਨੂੰ ਆਰਡਰ ਦਿਓ ਤਾਂ ਕਿ ਮੈਂ ਅੱਗੇ ਕਾਰਵਾਈ ਕਰ ਸਕਾਂ। ਓਕੇ ਓਕੇ, ਯੂ ਕੈਨ ਗੈਟ ਦਾ ਆਰਡਰਸ, ਯੂ ਹੈਵ ਆਲ ਦਾ ਪਾਵਰਸ, ਅਰੈਸਟ ਹਿਮ। ਜੈ ਹਿੰਦ ਸਰ। ਓਕੇ, ਯੂ ਕੈਨ ਗੋ। ਥੈਂਕ ਯੂ ਸਰ। ਓ ਜੱਗੂ! ਕੀ ਮਾਲਕੋ? ਓਏ, ਸਵਾਦ ਆ ਗਿਆ ਇਹਨਾਂ ਛਛੁੰਦਰਾਂ ਨੂੰ, ਮੈਂ ਮਸਲ ਕੇ ਰੱਖ ਦਵਾਂਗਾ। ਇਹ ਤਿੱਤਲੀਆਂ ਮੇਰੇ ਕੰਮ ਆਣਗੀਆਂ। ਪਰ ਮਾਲਕੋ, ਜੇ ਗੜਬੜ ਹੋ ਗਈ ਤਾਂ? ਜੱਗੂ, ਗੜਬੜ ਨਹੀਂ, ਇਹਨਾਂ ਤਿੱਤਲੀਆਂ ਦੇ ਹੁੰਦੇ ਕਾਹਦੀ ਗੜਬੜ ਹੋ ਸਕਦੀ ਆ? ਉਹ ਅੱਜ ਇੱਥੇ ਕਤਲ ਹੋਣਗੇ, ਕਤਲ। ਓ ਬਿੱਲਿਆ ਜੀ, ਉਸਤਾਦ, ਅੱਜ ਇੱਥੋਂ ਮੇਰੇ ਸਾਲੇ ਦਾ ਕੋਈ ਵੀ ਸੁੱਕਾ ਬਚ ਕੇ ਨਹੀਂ ਜਾਣਾ ਚਾਹੀਦਾ। ਉਸਤਾਦ, ਬਿੱਲੇ ਦੇ ਹੱਥੋਂ ਨਾ ਤੇ ਅੱਜ ਤੱਕ ਕੋਈ ਸੁੱਕਾ ਬਚ ਕੇ ਨਿਕਲਿਆ, ਨਾ ਅੱਜ ਨਿਕਲੇਗਾ। ਹਰਾਮੀਆਂ, ਲੱਗ ਜਾਊਗਾ ਤੈਨੂੰ ਪਤਾ ਇੱਥੋਂ ਕੌਣ ਸੁੱਕਾ ਜਾਊਗਾ ਤੇ ਕੌਣ ਨਹੀਂ।
छोड़ मैनू। जात दी कोड़ कर ले ते छतीरा नू चप्पे। मालकानु नहीं तो कुड़ी नू उड़ा दूं। शाबाश मेरे शेरा, कर दे सारें दा काम तमाम। मालको हो गया कुगा चित। जी ओके हो तू ठीक है रवि? ठीक हो तुसी? चल चलिए चलो। चल हट। मर गया साला। पिंगा लिए